जस टीवी देख रहे हो तुम, मैं केपी सिंह तुहाडा स्वागत करदा। मिशन 2019 लई चोण प्रचार जोरां ते हैगा, ते इस जोर दे चोण प्रचार विच सियासत दी जबान, सियासतदान दी जबान फिसलदी पई है। इस नूं फिसलना कहीए जां इस नूं बदजबानी कहीए जां इस नूं बेलगाम सियासत कहीए, जिहड़ा शब्द तुसीं देना दे दिओ, असीं इस ते बहस करांगे। सियासत बेलगाम क्यों? ਅੱਜ ਬਹਿਸ ਕਿਉਂ ਕਰ ਰਹੇ ਤੁਹਾਨੂੰ ਦੱਸ ਦਈਏ। ਬਿਆਨ 'ਤੇ ਘਮਸਾਨ ਹੋ ਰਿਹਾ। ਯੋਗੀ, ਮਾਇਆਵਤੀ, ਆਜ਼ਮ ਖਾਨ ਅਤੇ ਮੇਨਕਾ ਗਾਂਧੀ ਦੇ ਸਖ਼ਤ ਹੋਇਆ। ਚੋਣ ਕਮਿਸ਼ਨ ਸਾਰਿਆਂ ਦੇ ਚੋਣ ਪ੍ਰਚਾਰ ਕਰਨ 'ਤੇ 48 ਤੋਂ 72 ਘੰਟੇ ਰੋਕ ਲਗਾਈ ਹੈ। ਨਵਜੋਤ ਸਿੱਧੂ ਦੇ ਮੁਸਲਮਾਨਾਂ ਬਾਰੇ ਕਟਿਹਾਰ 'ਚ ਦਿੱਤੇ ਬਿਆਨ 'ਤੇ ਬਵਾਲ ਹੋ ਗਿਆ। ਵਿਰੋਧੀ ਧਿਰਾਂ ਨੇ ਸਿੱਧੂ ਦੇ ਪਾਕਿਸਤਾਨ ਪ੍ਰੇਮ ਵਾਲੇ ਮੁੱਦੇ ਨੂੰ ਚੁੱਕ ਲਿਆ। ਹਿਮਾਚਲ ਭਾਜਪਾ ਪ੍ਰਧਾਨ ਸਤਪਾਲ ਸੱਤੀ ਨੇ ਰਾਹੁਲ ਗਾਂਧੀ ਨੂੰ ਗਾਲ ਕੱਢ ਦਿੱਤੀ। ਸੱਤੀ ਖਿਲਾਫ਼ ਹਿਮਾਚਲ ਪ੍ਰਦੇਸ਼ ਵਿੱਚ FIR ਦਰਜ ਹੋ ਗਈ ਹੈ। ਸਿਆਸਤਦਾਨ ਕਹਿੰਦੇ ਕੀ ਹੈ, ਪਹਿਲਾਂ ਉਹ ਸੁਣ ਲਈਏ। ਅਸਲੀਅਤ ਸਮਝਣੇ ਨੇ आपको 17 बरस लगे। मैं 17 दिन में पहचान गया कि वो खाकी रंग का है। मैं 17 दिन में पहचान गया। अपने भाषण में मायावती जी क्या कह रही हैं? अपने भाषण में वो कहती हैं कि हमें केवल मुस्लिम वोट मिल जाए तो बाकी गठबंधन को और वोट नहीं चाहिए। और मैं भी आपसे कहना चाहता हूं भाइयों बहनों कि अगर कांग्रेस को अली पर, सपा बसपा को अली पर विश्वास है, हमें भी बजरंग बली पर विश्वास है। मैं सहारनपुर लोकसभा की सीट की बात आपके सामने रख रही हूं। आप लोगों को मालूम है सहारनपुर लोकसभा की सीट के मुसलमानों को ये मालूम है कि हमारा ये हमारे कैंडिडेट का, हमारा ये जो मुस्लिम समाज का कैंडिडेट है, तो इसका टिकट हमने बहुत पहले फाइनल कर दिया था, लेकिन कांग्रेस पार्टी का टिकट फाइनल नहीं था। तो इन कांग्रेस को भी मालूम है कि सहारनपुर में कांग्रेस को कोई और दूसरा वोट मिलने वाला नहीं है, लेकिन मुस्लिम समाज के लोगों को मैं ये बताना चाहती हूँ, आप लोगों को अपना वोट बांटना नहीं है, बल्कि आप लोगों को एक तरफा अपना वोट BSP के लोगों को, BSP के यानी कि समाजवादी पार्टी और RLD के उम्मीदवारों को ही देकर तो आप लोगों को इन्हें कामयाब बनाना है। जीत रही हूँ, लोगों की मदद, लोगों की प्यार से मैं जीत रही हूँ, लेकिन अगर मेरी जीत मुसलमानों के बिना होगी तो मुझे बहुत अच्छा नहीं लगेगा, क्योंकि इतना मैं बता देती हूँ कि फिर दिल खट्टा हो जाता है। फिर जब मुसलमान आता है काम के लिए, फिर मैं सोचती हूँ कि नहीं रहने ही दो, क्या फर्क पड़ता है। आखिर नौकरी एक सौदेबाजी भी तो होती है, बात सही है कि नहीं? ये नहीं कि हम लोग सब महात्मा गांधी के छठे औलाद हैं कि हम लोग आए केवल हम देते ही जाएंगे और फिर इलेक्शन में मार खाते जाएंगे। सही है बात कि नहीं सही है, ये आपको पहचानना पड़ेगा। ये जीत आपके बिना भी होगी। साजिश हो रही है आज पूर्णिया में। मैं आप सबको चेतावनी देने आया हूँ, मुस्लिम भाइयों, आप 64% आबादी हो यहाँ पे, मेरे मुसलमान भाई जितने भी हैं वो ये मेरी पगड़ी है। आप सब लोग पंजाब में भी काम करने जाते हो और पंजाब में आपको हमारी तरफ से प्यार मिलता है। मेहमान जो हमारा होता है वो जान से प्यारा होता है। अगर आपको कोई दिक्कत हो पंजाब में, मैं मंत्री हूं, जिस दिन पंजाब आइएगा सिद्धू को अपने साथ खड़ा पाइएगा, कंधे से कंधा मिला के खड़ा। लेकिन मैं आपको चेतावनी देने आया हूं, बहनों भाइयों, ये बांट रहे हैं आपको मुस्लिम भाइयों, ये यहां पे ओवैसी साहब जैसे लोगों को लाके एक नई पार्टी साथ में खड़ी करके आप लोगों की वोटें बांट के ये जीतना चाहते हैं। अगर तुम लोग इकट्ठे हुए, 64% आपकी आबादी है, माइनॉरिटी मेजॉरिटी में है यहां पे, यदि तुम इकट्ठे हुए और इकट्ठे होके एकजुट होके वोट डाला तो सब उलट जाएंगे, मोदी सुलट जाएगा, छक्का लग जाएगा। थोड़ा फेसबुक के ऊपर पढ़ो, देखो हमसे भी ज्यादा गुस्सा लोगों को, तो उसने लिखा है, यदि मैंने तो फिर भारी मन से मैं बोल रहा हूँ, उसने लिखा है कि अगर इस देश का चौकीदार चोर है, अगर तू बोलता तो, और इसीलिए लिखा फेसबुक। सवाल एक पूछा,
सवाल यह पूछांगे सियासी मंचा तो आवा बोलने वाले नूं कौन सबक सिखावेगा। इस सवाल से असं डिबेट कर रहे हैं, पैनल साडे नाल मौजूद है स्टूडियो दे विच, उन्हां तुहाडा तारुफ करा रहे हैं। हरजीत सिंह भुल्लर भारतीय जनता पार्टी तो, रणजीता मेहता कांग्रेस तो ने, जगतार सिंह संघेड़ा आम आदमी पार्टी तो है। तिने बुलाने का ही बहुत स्वागत करते हैं। बलवंत कुन ने मोटीवेशनल स्पीकर के तौर पर साडे मौजूद रहेंगे। इन्हें समझने की कोशिश करा कि जो स्पीकर बोलता है उन्होंने किस तरीके बोलना चाहिए है। मोहम्मद खालिद पोलिटिकल एनालिस्ट के तौर पर साडे मौजूद रहेंगे। ये चंगी तरह हिंदू मुसलमान वाली सियासत हिंदू मुसलमान वाली सियासत भी समझते हैं, इसलिए इन्होंने इतने सद्या है। खालिद साहब तुहाडा बहुत स्वागत है। सब तो पहला सवाल तुहानू करना चाहूँगा हरजीत सिंह भुल्लर। भुल्लर साहब की हो गया तुहाडे आगूआं ਕਿਹੋ ਜਿਹੇ ਬਿਆਨ ਦੇ ਰਹੇ ਆ? ਅਲੀ ਬਜਰੰਗ ਬਲੀ ਮੁਸਲਮਾਨ ਹਿੰਦੂ ਕਿਹੋ ਜਿਹੀ ਸਿਆਸਤ ਕਰਦੇ ਪਏ ਸੀ ਲੋਕ? ਦੇਖੋ ਜਿਹੜੀ ਅੱਜ ਦੀ ਸਿਆਸਤ ਸ਼ੁਰੂ ਹੋਈ ਹੈ ਇਹ ਕਿੱਥੋਂ ਸਟਾਰਟ ਹੋਈ? ਜਿਹੜੇ ਹਿੰਦੂ ਮੁਸਲਿਮ ਦੀ ਸਿਆਸਤ ਹੈ, ਤੁਸੀਂ ਬੜੇ ਚੰਗੀ ਤਰ੍ਹਾਂ ਸੁਣ ਰਹੇ ਸੀਗੇ, ਮਾਇਆਵਤੀ ਇੱਕ ਜਗ੍ਹਾ 'ਤੇ ਖੜੀ ਹੋ ਕੇ ਸਹਾਰਨਪੁਰ ਦੇ 'ਚ ਕਹਿੰਦੀ ਹੈ ਕਿ ਇੱਥੋਂ ਸਾਡਾ ਜਿਹੜਾ ਕੈਂਡੀਡੇਟ ਹੈ ਅਸੀਂ ਮੁਸਲਿਮ ਕੈਂਡੀਡੇਟ ਖੜਾ ਕੀਤਾ, ਕਾਂਗਰਸ ਨੇ ਵੀ ਆ ਕੇ ਹੁਣ ਖੜਾ ਕਰਤਾ, ਲੇਕਿਨ ਤੁਸੀਂ ਸਾਡੇ ਵਾਲੇ ਨੂੰ ਵੋਟਾਂ ਪਾ ਕੇ ਜਿਤਾਉਣਾ ਹੈ। ਸਿੱਧੂ ਨੂੰ ਤੁਸੀਂ ਸੁਣਿਆ, ਸਿੱਧੂ ਵੀ ਇਹੀ ਕਹਿ ਰਿਹਾ ਕਿ ਤੁਹਾਡੀ 64% ਆਬਾਦੀ ਹੈ ਵੀ ਤੁਸੀਂ ਜਿਹੜਾ ਹੈਗਾ ਇਕੱਠੇ ਹੋ ਜਾਓ, ਤੁਸੀਂ ਮੁਸਲਿਮ ਕੈਂਡੀਡੇਟ ਜਿਹੜਾ ਹੈਗਾ ਉਹਨੂੰ ਜਿਤਾਉਣਾ। ਰਾਹੁਲ ਗਾਂਧੀ ਵੀ ਅੱਜ ਉਸ ਜਗ੍ਹਾ ਤੋਂ ਜਾ ਕੇ ਇਲੈਕਸ਼ਨ ਲੜਨ ਤੇ ਚਲਾ ਗਿਆ ਜਿੱਥੇ ਇੱਕ ਮਜੋਰਟੀ। ਤੁਸੀਂ ਸਤਪਾਲ ਸੱਤੀ ਦੀ ਗੱਲ ਕਰਦੇ ਪਏ, ਮੈਂ ਇੱਕ ਵਾਰ ਉੱਥੇ ਵੀ ਆਉਣਾ ਜੀ, ਉੱਥੇ ਵੀ ਆਉਣਾ ਹੈ ਸਤਪਾਲ, ਉਹਨਾਂ 'ਤੇ ਵੀ ਆਊਂਗਾ। ਰਾਹੁਲ ਗਾਂਧੀ ਵੀ ਅੱਜ ਉਸ ਜਗ੍ਹਾ 'ਤੇ ਪਹੁੰਚਿਆ ਹੈ ਆਪਣੀ ਸੇਫ ਸੀਟ ਸਮਝ ਕੇ ਕਿ ਉੱਥੇ ਟੋਪੀ ਪਾ ਕੇ ਸ਼ਾਇਦ ਮੈਂ ਇਲੈਕਸ਼ਨ ਜਿੱਤ ਜਾਵਾਂਗਾ। ਸਾਡੇ ਕੁਛ ਲੀਡਰਾਂ ਦੇ ਚਾਹੇ ਸਲਿਪ ਆਫ ਟੰਗ ਕਹੋ ਤੁਸੀਂ, ਜਦੋਂ ਤੁਸੀਂ ਹਰ ਸੀਟ ਦੇ ਉੱਤੇ ਜਾ ਕੇ ਭੇਸ ਬਦਲ ਕੇ ਜਾ ਕੇ ਖੜੇ ਹੁੰਦੇ ਹੋ, ਤੁਸੀਂ ਕੋਈ ਡਰਾਮਾ ਥੋੜਾ ਕਰਨ ਆਏ ਹੋ? ਤੁਸੀਂ ਰਾਜਨੀਤੀ ਕਰਨ ਆਏ ਹੋ? ਤੁਸੀਂ ਸਾਫ ਸੁਥਰੀ ਰਾਜਨੀਤੀ ਕਰੋ ਤੁਸੀਂ। ਔਰ ਸਾਡੇ ਨਾਲ ਉੱਥੋਂ ਦੇ ਇੰਡੀਪੈਂਡੈਂਟ ਕੈਂਡੀਡੇਟ ਜਿਹੜੇ ਸੀਗੇ, ਰਿਆਜ਼ ਅਹਿਮਦ ਜਿਹੜਾ ਕਿ ਬਿਲਕੁਲ ਗਰੀਬ ਘਰ ਤੋਂ ਸੀਗਾ, ਉਹ ਵੀ ਉੱਥੋਂ ਦੀ MLA ਹੀ ਜਿਤਾਇਆ, ਮੇਨਕਾ ਗਾਂਧੀ ਨਾਂ 'ਤੇ ਜਿੱਤਿਆ, ਔਰ ਉਸ ਤੋਂ ਬਾਅਦ ਉਹ ਛੱਡ ਕੇ ਚਲਾ ਗਏ ਕਿਉਂਕਿ ਮੌਕਾ ਪ੍ਰਸਤੀ ਬਹੁਤ ਜ਼ਿਆਦਾ ਉਸ ਏਰੀਆ ਦੇ ਵਿੱਚ। ਤੁਸੀਂ ਜਿੱਤੋਗੇ ਕੰਮ ਲੈਣਗੇ। ਮੁਸਲਿਮ ਭਾਈਚਾਰਾ ਹੀ ਮੌਕਾ ਪ੍ਰਸਤ ਹੈ? ਦੇਖੀਏ ਬੜਾ ਦੁਰਭਾਗਯਪੂਰਨ ਹੈ, ਹੁਣੀ ਮੈਂ ਇਹਨਾਂ ਨੂੰ ਸੁਣ ਰਹੀ ਸੀ, ਤੁਹਾਡੇ ਸਾਹਮਣੇ ਹੈ ਕਿ ਸਲਿਪ ਆਫ ਟੰਗ ਉਹਨਾਂ ਦੀ ਵੀ ਹੁੰਦੀ ਹੈ ਤੇ ਇਹਨਾਂ ਦੇ ਪ੍ਰਵਕਤਾਵਾਂ ਦੀ ਵੀ ਹੁੰਦੀ ਹੈ। ਇਹਨਾਂ ਦੇ ਇਕੱਲੇ ਇੱਕ ਨੇਤਾ ਨਹੀਂ ਜਿਹੜੇ ਬਦਜ਼ੁਬਾਨੀ ਕਰਦਾ ਹੈ, ਜਗ੍ਹਾ ਜਗ੍ਹਾ ਦੇ ਉੱਪਰ ਮੈਂ ਤੁਹਾਨੂੰ ਥਾਊਜ਼ੈਂਡਸ ਨੇਤਾ ਗਿਣਾ ਦਾਂਗੀ ਜਿਹੜੇ ਕਿ ਮਹਿਲਾਵਾਂ ਦੇ ਪ੍ਰਤੀ ਵੀ ਘਟੀਆ ਸੋਚ, ਘਟੀਆ ਰਾਜਨੀਤੀ ਕਰਕੇ ਘਟੀਆ ਆਪਣੀ ਮਾਨਸਿਕਤਾ ਦਿਖਾਉਂਦੇ ਨੇ ਔਰ ਬੋਲਦੇ ਨੇ। ਪਿੱਛੇ ਹੀ ਆਜ਼ਮ ਖਾਨ ਨੇ ਬਹੁਤ ਵੱਡਾ ਬਿਆਨ ਦਿੱਤਾ ਸੀ, ਸਾਰੇ ਚੈਨਲਾਂ 'ਤੇ ਡਿਬੇਟ ਹੋਈ ਸੀ ਜੇ ਬ੍ਰਦਰ ਬਾਰੇ ਕਿ ਆਪਾਂ ਸੁਣ ਵੀ ਨਹੀਂ ਸਕਦੇ, ਕਿ ਬੋਲ ਵੀ ਨਹੀਂ ਸਕਦੇ। ਮੈਂ ਇਹ ਪੁੱਛਣਾ ਚਾਹੁੰਦੀ ਹੈਗੀ ਹਾਂ ਕਿ ਕਿਆ ਅੱਜ ਰਾਜਨੀਤਿਕ ਲੈਵਲ ਇੰਨਾ ਗੰਦਾ ਹੋ ਗਿਆ ਔਰ ਇੰਨਾ ਡਾਊਨ ਹੋ ਗਿਆ ਕਿ ਅਸੀਂ ਫਿਰ ਵੀ ਐਸੇ ਲੋਕਾਂ ਨੂੰ ਵੋਟ ਪਾਈਏ ਜਿਹੜੇ ਕਿ ਇੱਕ ਭਗਵਾਨ ਨੂੰ ਵੀ ਨਹੀਂ ਬਖਸ਼ਦੇ, ਉਹਨਾਂ ਨੂੰ ਵੀ ਕੋਈ ਦਲਿਤ ਦੱਸ ਦਿੰਦਾ, ਕੋਈ ਮੁਸਲਮਾਨ ਦੱਸ ਦਿੰਦਾ, ਕੋਈ ਅਲੀ ਦੱਸ ਦਿੰਦਾ? ਇਹ ਇੰਨਾ ਘਟੀਆ ਜਿਹੜਾ ਰਾਜਨੀਤਿਕ ਸਤਰ, ਅਗਰ ਅੱਜ ਆਪਾਂ ਗੱਲ ਕਰਦੇ ਹਾਂ ਹਿਸਟਰੀ ਦੀ, ਜਿਸ ਟਾਈਮ ਨਹਿਰੂ ਜੀ ਹੁੰਦੇ ਸੀ, ਜਿਸ ਟਾਈਮ ਸ਼ਰਧੇ ਅਟਲ ਬਿਹਾਰੀ ਵਾਜਪੇਈ ਹੁੰਦੇ ਸੀ, ਜਿਸ ਟਾਈਮ ਇੰਦਰਾ ਗਾਂਧੀ ਹੁੰਦੇ ਸੀਗੇ, ਕੋਈ ਵੀ ਉਹਨਾਂ ਦੀ ਪਾਰਟੀ ਦਾ ਅਗਰ ਆਦਮੀ ਇਸ ਤਰੀਕੇ ਦੀ ਕਰਦਾ ਸੀ ਹਰਕਤ ਤਾਂ ਉਹਦੇ ਉੱਪਰ ਰੋਕ ਲਾਈ ਜਾਂਦੀ ਸੀ, ਉਹਨਾਂ ਨੂੰ ਰੋਕਿਆ ਜਾਂਦਾ ਸੀ। ਪਰ ਅਫਸੋਸ ਦੀ ਗੱਲ ਇਹ ਹੈਗੀ ਹੈ ਕਿ ਅੱਜ ਜਦੋਂ ਆਜ਼ਮ ਖਾਨ ਖੜਾ ਹੋ ਕੇ ਬਿਆਨ ਦਿੰਦਾ ਹੈ, ਭਾਸ਼ਣ ਦਿੰਦਾ ਹੈ, ਤਾਂ ਉੱਥੇ ਬੈਠੇ ਸਪਾ ਦੇ ਜਿਹੜੇ ਨੇਤਾ ਹੈਗੇ ਨੇ, ਜਿਹੜੇ ਆਪਣੇ ਆਪ ਨੂੰ ਨੌਜਵਾਨ ਨੇਤਾ ਦੱਸਦੇ ਨੇ, ਉਹ ਚੁੱਪਚਾਪ ਬੈਠੇ ਹੱਸ ਕੇ ਤਾੜੀਆਂ ਮਾਰਦੇ ਨੇ। ਤਾਂ ਤੁਸੀਂ ਇਹ ਸੋਚ ਸਕਦੇ ਹੋ ਕਿ ਇੰਨੀਆਂ ਘਟੀਆ ਲੈਵਲ 'ਤੇ ਅਗਰ ਆਪਾਂ ਉਤਰੇ ਆਉਂਦੇ ਹੈਗੇ ਹਾਂ, ਔਰ ਫਿਰ ਆਪਾਂ ਇਹ ਕਹਿੰਦੇ ਹੈਗੇ ਕਿ ਉਹ ਮੇਨਕਾ ਗਾਂਧੀ ਨੇ ਇਹ ਇਸ ਲਈ ਕਿਹਾ, ਉਹਦੇ ਪਿੱਛੇ ਜਸਟੀਫਿਕੇਸ਼ਨ ਸੀ, ਜਾਂ ਸਾਡੇ ਉਸ ਨੇਤਾ ਨੇ ਇਹ ਕਿਹਾ ਉਹਦੇ ਪਿੱਛੇ ਜਸਟੀਫਿਕੇਸ਼ਨ ਸੀ, ਇਹ ਬਹੁਤ ਹੀ ਸ਼ਰਮਨਾਕ ਹੈ ਔਰ ਦੁਰਭਾਗਯਪੂਰਨ ਹੈ। ਸਿੱਧੂ ਸਾਹਿਬ ਦੇ ਬਿਆਨ ਦੇ ਨਾਲ ਖੜੀ ਹੈ ਪਾਰਟੀ? ਸਿੱਧੂ ਸਾਹਿਬ ਦੇ ਬਿਆਨ ਮੈਂ ਪੂਰੇ ਧਿਆਨ ਨਾਲ ਸੁਣਿਆ। ਸਿੱਧੂ ਸਾਹਿਬ ਨੇ ਬਿਆਨ ਨਹੀਂ ਦਿੱਤਾ ਹੈਗਾ ਕਿ ਜਿਹੜੇ ਲੋਕ ਮੁਸਲਿਮ ਔਰ ਜਾਤੀ ਦੇ ਨਾਮ ਤੇ ਲੋਕਾਂ ਨੂੰ ਵੰਡਦੇ ਨੇ, ਉਹਨਾਂ ਨੂੰ ਤੁਸੀਂ ਵੋਟ ਨਾ ਪਾਓ। ਅੱਜ ਜਿਹੜਾ ਇਹ ਜਿਹੜਾ ਕਲਚਰ ਸ਼ੁਰੂ ਹੋਇਆ, ਤੁਸੀਂ ਦੇਖੋ ਕਲਚਰ ਸ਼ੁਰੂ ਕਿਹਨੇ ਕੀਤਾ?
मोदी जी ने शुरुआत की मोदी जी ने प्रधानमंत्री बनने तो बाद जो सिलसिला शुरू किया है गलत बोलन का 2G 3G जीजा जी बहन जी ये शुरुआत अगर प्रधानमंत्री लेवल से अगर इन्नी औछी रणनीति की जाती है तो नीचे नेतावान यही मैसेज आता है तुसी भी करो तुसी भी बोलो तुहाडे कोल कोई रोक नहीं है। मैं एक छोटा ब्रेक लवांगा ब्रेक तो वापस आवांगे। बेलगाम क्यों है ब्रेक तो वापस आ सवाल असं ये पूछ रहे हैं सियासी मंचा तो आवा तवा बोलने वालों कौन सबक सिखाएगा। जगतार सिंह गेड़ा तुसी की कमेंट करोगे? देखो जी सियासत दे विच बहुत निघार आ चुका है हौली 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 इस मुकाम ते पहुँच गए कि हुण तां सिरा ही लग गया है। पहला कदे कदाई इहो जिहियां घटनावां हुंदियां सीगियां बेस इहदा उत्थे ही है कि लोगों के जो बुनियादी मसले आ रोटी रोजी का मसला रुजगार का मसला उस तों बाद एजुकेशन सेहत सहूलतों का मसला तो होर सारे जिहड़े मनुखी लोड़ां नाल संबंधित चीज़ां हैगियां विकास का मसला उधरले पासे सरकारां डिलीवर नहीं करदियां क्योंकि करप्शन का बहुत ज़्यादा बोलबाला हो गया होर अलामत बहुत देश में चंबड़ गई तो ये फिर इस धर्म के नाम से जात पात के नाँ पर फिरका प्रस्ती के नाम से क्रिएट करके टेंशन क्रिएट करके वोटा हासिल करनिया सौखिया है तुरंत वोट बैंक जरा बदल जाता है। बाकी मैं एक गल जरूर कहनी चाहना हाँ माड़ी जबान फास्ट फूड का काम कर रही है बिल्कुल बिल्कुल और इस मामले च भारतीय जनता पार्टी सब तो अगे है क्योंकि भारतीय जनता पार्टी की तो बुनियाद ही इस गलते रही है कि किस तरह क्योंकि इन्होंने बहुगिणती हिट किया हिंदू आद खिलार के जां हिंदू बहुगिणती घट गिणतियां नूं खतरा पैदा करके हिंदू बहुगिणती किस तरह भड़काया जाए ताकि सारा वोट बैंक साडे वल आ जाए और जो अटल बिहारी वाजपेई सीगे ना उदों ये बहुता कुछ नहीं कर सके क्योंकि कोलिशन की सरकार सी फिर भी थोड़ा बहुत बैलेंस हो जाता सी हुण जदों मोदी साहब आए आ इन्होंने तो सारे मतलब सारा कुछ पिछे छड्ड नहीं मोदी साहब करके नकार आ गया नहीं नहीं मोदी साहब कले मोदी साहब करके नहीं भारतीय जनता पार्टी की फिलोसफी है ये मतलब पहला इन्हां दी कारगुजारी माड़ा बोलना फिलोसफी है नहीं माड़ा बोलना नहीं पोलराइजेशन करना पिछले पासे यह है धर्म के नाम से जात पात के नाम से पोलराइजेशन की जाए वोटां लैनियां सौखियां लोगों के मसले हल करके वोटां लैनियां जिहड़ा रियल पाथ है लंबा आ ते थोड़ा जिहा औखा आ। मोहम्मद खालिद साहब जी देश की राजनीति दे विच की हो गया कि असी उन्हां दे बयान भी पूरे नहीं सुना सकते? देखो इदा हैगा जिहड़ा मेरे बाकी कोलीग्स ने गल की है वो तो मैं अगे वधाऊंगा गल ये हैगी है कि सारिया पोलीटल पार्टीज़ के ये प्रॉब्लम हैगी है दो तरह की प्रॉब्लम सामने आई है जिहड़ा तुसीं देखिया एक तो जिहड़े विमेन कैंडीडेट्स हैं उन्होंने अगेंस्ट काफ़ी ज़्यादा जिहड़े हैगी गल्लां कीतियां जांदियां जिहड़ियां कि टीवी ते दिखाइया भी नहीं जा सकदियां किसी नूं चॉकलेट फेस कहना किसी तो कथक करवाना किसी के कच्छे नूं खाखी कहना मतलब अलग अलग तरह के जिहड़े बयान विमेन कैंडीडेट्स नूं हिट करके सारिया पोलीटिकल पार्टीज़ दे अक्रॉस द बोर्ड चाहे वह प्रियंका बारे है चाहे ममता बारे है चाहे मायावती बारे है ये है। दूसरा हैगा जिहड़ा माइनॉरिटीज़ नूं टारगेट करके और इस तरह की बयानबाजी करनी उहदे विच दो चीज़ां हैगियां तुसीं दोनों तरह के बयान किए हैं दिखाए हैं दो चीज़ां मैं तुहानूं कहांगा एक तो जिहड़ा साडा रीप्रजेंटेशन ऑफ पीपल एक्ट है उहदी धारा 123 डिफाइन करदी है कि करप्ट प्रैक्टिसिज की हैं इलैक्शनियरिंग दे विच उहदे विच क्लीयरली क्या हैगा कि रेस लैंग्वेज रीज अपना जिहड़ा हैगा धर्म जात इहनां नूं लै के अगर कोई इलैक्शनियरिंग करदा जिहड़ा हैगा वह करप्ट प्रैक्टिस मानी जाऊगी। दूसरा 2017 दे विच सुप्रीम कोर्ट की एक जजमेंट आई वो जजमेंट भी यही गल कहती है कि जिहड़ी इलैक्शनियरिंग है यानी कि इलैक्शन की एक्सरसाइज है वह एक सैकूलर एक्सरसाइज है उस सैकूलर एक्सरसाइज दे विच अगर तुसी धर्म नूं लियाउणे हो जिहड़ा कि एक परसनल जाति मामला व्यक्ति का उहनूं करप्ट एक्सरसाइज मन्निया जाऊगा और वह जजमेंट दित्ती गई 2017 दे विच दो साल पहले ठीक है। ये सुप्रीम ये जिहड़ी हैगी आला अपने बॉम्बे हाई कोर्ट के बाद अपील आई सी जिहदा मतलब यह हैगा कि साडा कॉन्स्टिट्यूशन भी साडे जिहड़े है लॉ है और सुप्रीम कोर्ट भी इस चीज़ बारे क्लीयर है कि धर्म नूं अगर कोई भी पोलीटिकल पार्टी व्यक्तिगत रूप दे विच या सामूहिक रूप दे विच इस्तेमाल करदा वोटां वास्ते वह एक करप्ट प्रैक्टिस है उहदे उपर एक्शन होना चाहिए। एक मैं छोटी जी चीज़ होर ऐड करांगा जिहड़ा इलैक्शन कमीशन है इलैक्शन कमीशन मॉडल कोड ऑफ कंडक्ट की गल करता है मॉडल ऑफ कोड ऑफ कंडक्ट का कोई भी
ਕਨਸਟੀਟਿਊਸ਼ਨਲ ਵੈਲਿਊ ਕੋਈ ਨਹੀਂ ਹੈ, ਇੱਕ ਮਾਡਲ ਕੋਡ ਆਫ ਕੰਡਕਟ ਕੀ ਹੈ, ਪੋਲੀਟੀਕਲ ਪਾਰਟੀਜ਼ ਨੇ ਇਕੱਠੇ ਹੋ ਕੇ ਇੱਕ ਕੋਡ ਬਣਾਇਆ ਹੋਇਆ ਕਿ ਅਸੀਂ ਇਹਦੇ ਮੁਤਾਬਕ ਚੱਲਾਂਗੇ। ਲੇਕਿਨ ਸੁਪਰੀਮ ਹਾਈ ਆਪਣੇ ਜਿਹੜਾ ਜਿਹੜਾ ਇਲੈਕਸ਼ਨ ਕਮਿਸ਼ਨ ਹੈ ਉਹਦੇ ਵਕੀਲ ਨੇ ਖੁਦ ਸੁਪਰੀਮ ਕੋਰਟ ਕੋਲ ਕਿਹਾ ਕਿ ਸਾਡੇ ਕੋਲ ਇਸ 'ਤੇ ਜ਼ਿਆਦਾ ਪਾਵਰ ਹੀ ਨਹੀਂ ਹਨ ਕਿ ਅਸੀਂ ਕਿਸੇ ਨੂੰ ਨੋਟਿਸ ਇਸ਼ੂ ਕਰ ਦਈਏ। ਅਸਲ 'ਚ ਇਹਨੂੰ ਲੀਗਲ ਵੈਲਿਡਿਟੀ ਦਿੱਤੀ ਜਾਣੀ ਚਾਹੀਦੀ ਹੈ ਤਾਂ ਕਿ ਸਖ਼ਤ ਐਕਸ਼ਨ ਲਿੱਤਾ ਜਾਵੇ। ਕੋਈ ਸੁਪਰੀਮ ਕੋਰਟ ਦੀ ਇੱਕ ਹੋਰ ਤਾਜ਼ਾ ਟਿੱਪਣੀ ਹੈਗੀ ਹੈ ਕਿਸੇ ਹੋਰ ਮਾਮਲੇ 'ਚ, ਉਹਨਾਂ ਕਿਹਾ ਵੀ ਚੋਣ ਕਮਿਸ਼ਨ ਹੁਣ ਆਪਣੀਆਂ ਰੀਸੈਂਟਲੀ ਮੇਰੇ ਕਹਿਣ ਦਾ ਮਤਲਬ ਹੈਗਾ ਇਹਦੀ ਵਜ੍ਹਾ ਕਰਕੇ ਇਲੈਕਸ਼ਨ ਕਮਿਸ਼ਨ ਨੂੰ ਜ਼ਿਆਦਾ ਟੀਥ ਦੇਣ ਦੀ ਲੋੜ ਹੈ। ਤੁਹਾਡੀ ਭੂਮਿਕਾ ਬੜੀ ਘੱਟ ਹੁੰਦੀ ਹੈ ਪਰ ਤੁਹਾਡੀ ਭੂਮਿਕਾ ਅਹਿਮ ਬਹੁਤ ਹੈਗੀ ਹੈ। ਗੁਰਨੇ ਸਾਹਿਬ, ਤੁਸੀਂ ਮੋਟੀਵੇਸ਼ਨਲ ਸਪੀਕਰ ਹੋ, ਥੋੜਾ ਜਿਹਾ ਮੋਟੀਵੇਟ ਇਹਨਾਂ ਨੂੰ ਵੀ ਕਰਿਆ ਕਰੋ ਜਿਹੜੇ ਪੋਲੀਟੀਕਲ ਲੀਡਰਾਂ ਨੇ ਬਿਆਨ ਦੇਣੇ ਹੁੰਦੇ ਆ, ਉਹਨਾਂ ਨੂੰ ਸਿਖਾ ਦਿਆ ਕਰੋ ਕੁਛ ਵੀ ਕੀ ਬੋਲਣਾ ਹੈਗਾ ਕੀ ਨਹੀਂ ਬੋਲਣਾ, ਔਰਤਾਂ ਬਾਰੇ ਕੀ ਬੋਲਣਾ ਹੈਗਾ, ਤੁਹਾਡੀ ਔਰਤ ਵਿਰੋਧੀ ਕੈਂਡੀਡੇਟ ਹੈਗੀ ਆ ਉਹਦੇ ਬਾਰੇ ਕਿਹੋ ਜਿਹੀ ਗੱਲ ਕਰਨੀ ਹੈ, ਫਿਰ ਅਸੀਂ ਕਹਿੰਦੇ ਹਾਂ ਔਰਤਾਂ ਜੀ ਸਿਆਸਤ ਦੇ ਮੈਦਾਨ 'ਚ ਕਿਉਂ ਨਹੀਂ ਆਉਂਦੀਆਂ ਹੈਗੀਆਂ, ਫਿਰ ਅਸੀਂ ਇਹੋ ਜਿਹੇ ਸਵਾਲ ਪੁੱਛਦੇ ਹਾਂ। ਕੇਪੀ ਜੀ, ਹਰ ਦਫਾ ਵਾਂਗ ਤੁਸੀਂ ਬੜਾ ਖੂਬਸੂਰਤ ਮੁੱਦਾ ਚੁੱਕਿਆ, ਵਕਤਾਨਾ ਬੜੀ ਵਧੀਆ ਗੱਲ ਤੁਸੀਂ ਕਰ ਰਹੇ ਹੋ, ਲੇਕਿਨ ਇਹਦਾ ਜੇ ਸੱਚਾ ਜਵਾਬ ਦਿੱਤਾ ਜਾਏ ਤਾਂ ਇਹ ਗਿਰਾਵਟ ਕੋਈ ਅੱਜ ਜਾਂ ਕੱਲ੍ਹ ਦੀ ਖਬਰ ਨਹੀਂ ਹੈ, ਇਹ ਕਾਫੀ ਦੇਰ ਪਹਿਲਾਂ ਤੋਂ ਸ਼ੁਰੂ ਹੋ ਚੁੱਕੀ ਹੈ। ਔਰ ਹਮੇਸ਼ਾ ਵਾਂਗੂ ਮੈਂ ਕਹਾਂਗਾ ਕਿ ਬੇਸਿਕਲੀ ਮੋਟੀਵੇਸ਼ਨ ਜਿਹੜੀ ਹੋਣੀ ਚਾਹੀਦੀ ਸੀ ਹਰ ਇੱਕ ਪੋਲੀਟੀਕਲ ਪਾਰਟੀ ਦੀ, ਹਰ ਇੱਕ ਪੋਲੀਟੀਕਲ ਸਰਵੈਂਟ ਦੀ, ਹਰ ਇੱਕ ਪੋਲੀਟੀਕਲ ਕਲਾਸ ਦੇ ਬੰਦੇ ਦੀ, ਉਹ ਹੋਣੀ ਚਾਹੀਦੀ ਸੀ ਮੁਲਕ, ਆਪਣਾ ਇਲਾਕਾ, ਆਪਣੀ ਕੋਨਸਟੀਚੁਐਂਸੀ। ਜਿਹੜਾ ਇੱਕ ਬੰਦਾ ਆਪਣੀ ਕੋਨਸਟੀਚੁਐਂਸੀ ਨੂੰ ਰਿਪ੍ਰੈਜੈਂਟ ਕਰ ਰਿਹਾ ਹੈ ਉਹਨੂੰ ਘੱਟੋ ਘੱਟ ਆਪਣੀ ਕੋਨਸਟੀਚੁਐਂਸੀ ਨੂੰ ਰਿਪ੍ਰੈਜੈਂਟ ਕਰਨਾ ਚਾਹੀਦਾ, ਉੱਥੇ ਦੇ ਲੋਕਾਂ ਨੂੰ ਵੀ ਉਸ ਕੋਨਸਟੀਚੁਐਂਸੀ ਦੇ ਹਿਸਾਬ ਨਾਲ ਆਪਣਾ ਬੰਦਾ ਚੁਣਨਾ ਚਾਹੀਦਾ। ਲੇਕਿਨ ਹੋ ਕੀ ਗਿਆ, ਇਹ ਕੋਈ ਅੱਜ ਦੀ ਗੱਲ ਨਹੀਂ ਹੈ, ਵਿਅਕਤੀਵਾਦ ਇੱਕ ਤਾਂ ਸ਼ੁਰੂ ਹੋ ਗਿਆ ਬਹੁਤ ਪਹਿਲਾਂ ਤੋਂ। ਮੈਂ ਇਹਦੇ ਲਈ ਮੈਂ ਕਿਸੇ ਪਾਰਟੀ ਦੇ ਉੱਤੇ ਇਲਜ਼ਾਮ ਐਜ਼ ਏ ਪਾਰਟੀ ਨਹੀਂ ਲਾ ਰਿਹਾ, ਲੇਕਿਨ ਰਾਈਟ ਫਰੋਮ ਦਾ ਡੇਜ਼ ਆਫ ਜਵਾਹਰ ਲਾਲ ਨਹਿਰੂ ਜੀ, ਇੱਕ ਵਿਅਕਤੀਵਾਦ ਯਾਨੀ ਕਿ ਪਰਸਨੈਲਿਟੀ ਲਈ ਵੋਟ ਕੀਤੀ ਜਾ ਰਹੀ ਹੈ, ਉਹ ਪਰਸਨੈਲਿਟੀ ਦੇ ਪਿੱਛੇ ਤੁਸੀਂ ਉਹਦੇ ਚੇਲੇ ਚਾਂਟੇ ਚਮਚੇ ਜਿੰਨੇ ਮਰਜ਼ੀ ਇਕੱਠੇ ਕਰ ਲਓ, ਉਹ ਸਾਰਿਆਂ ਨੂੰ ਉਹਨੇ ਜਿਤਾਉਣਾ ਹੈ ਕਿਉਂਕਿ ਉਹਨੇ ਹੈ ਤਾਂ ਪਾਰਲੀਮੈਂਟਰੀ ਡੈਮੋਕ੍ਰੇਸੀ, ਲੇਕਿਨ ਪ੍ਰੈਜ਼ੀਡੈਂਸ਼ੀਅਲ ਸਿਸਟਮ ਦੇ ਤੌਰ ਤੇ ਇੱਥੇ ਇਲੈਕਸ਼ਨਸ ਲੜੀਆਂ ਜਾ ਰਹੀਆਂ ਨੇ ਬਹੁਤ ਅਰਸੇ, ਚਿਹਰਿਆਂ ਦੀ ਸਿਆਸਤ ਹੋ ਰਹੀ ਹੈ, ਬਿੰਬਾਂ ਦੀ ਸਿਆਸਤ ਹੋ ਰਹੀ ਹੈ, ਨਿਸ਼ਾਨਾਂ ਦੀ ਸਿਆਸਤ ਹੋ ਰਹੀ ਹੈ, ਕਿਤੇ ਝੰਡਾ, ਕਿਤੇ ਪੰਜਾ, ਕਿਤੇ ਕੁਛ, ਕਿਤੇ ਕੁਛ। ਉਸ ਤੋਂ ਬਾਅਦ ਦੂਜੀ ਜਿਹੜੀ ਗੱਲ ਹੈ ਕਿ ਜਿਹੜੀ ਗਿਰਾਵਟ ਦੀ ਗੱਲ ਹੈ, ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ ਕਿ ਅੱਜ ਤੱਕ ਜਿਹੜੀਆਂ ਇਲੈਕਸ਼ਨਸ ਹੋਈਆਂ ਨੇ ਉਹਨਾਂ ਵਿੱਚੋਂ ਸਭ ਤੋਂ ਜ਼ਿਆਦਾ ਫਿਰਕਾ ਪ੍ਰਸਤੀ ਦੇ ਉੱਤੇ ਬੇਸਡ ਇਲੈਕਸ਼ਨ ਇਹ ਹੋਣ ਜਾ ਰਹੀ ਹੈ, ਕਿਉਂਕਿ ਸ਼ਰੇਆਮ ਜਿਹੜੇ ਆਪਣੇ ਆਪ ਨੂੰ ਸੈਕੂਲਰ ਨੇਤਾ ਕਹਿਣ ਵਾਲੇ ਨੇ, ਸੈਕੂਲਰ ਪਾਰਟੀਜ਼ ਦੇ ਰਿਪ੍ਰੈਜੈਂਟੇਟਿਵ ਨੇ, ਉਹ ਵੀ ਅੱਜ ਇਹੀ ਉਹੀ ਅਪੀਲਸ ਕਰ ਰਹੇ ਨੇ, ਉਹੀ ਮੋਟਿਵਸ ਜਨਤਾ ਲਈ ਪੈਦਾ ਕਰ ਰਹੇ ਨੇ ਕਿ ਬਈ ਦੇਖੋ ਆਪਣੇ ਧਰਮ ਬਾਰੇ ਸੋਚੋ। ਇੱਥੋਂ ਦੋ ਤਿੰਨ ਗੱਲਾਂ ਸਾਫ਼ ਜ਼ਾਹਿਰ ਹੋ ਗਈਆਂ, ਇੱਕ ਤਾਂ ਇਹ ਕਿ ਜਿੱਤਣ ਦੇ ਉੱਤੇ ਫੋਕਸ ਹੈ, ਬਾਏ ਹੁੱਕ ਔਰ ਬਾਏ ਕਰੁੱਕ, ਚਾਹੇ ਧਰਮ ਦਾ ਨਾਂ ਲੈ ਲਓ, ਚਾਹੇ ਕਿਸੇ ਹੋਰ ਜਾਤ ਪਾਤ ਦਾ ਲੈ ਲਓ। ਦੂਜੀ ਇਹ ਗੱਲ ਹੈ ਕਿ ਇਹ ਇੱਕ ਐਸਟੈਬਲਿਸ਼ਡ ਫੈਕਟ ਹੈ, ਯਾਨੀ ਕਿ ਫਿਰਕਾ ਪ੍ਰਸਤੀ ਲੋਕਾਂ ਦੇ ਵਿੱਚ ਭੈ ਕਰਕੇ ਵੀ ਹੋ ਗਈ ਹੈ, ਯੂਨੋ ਡਰ ਵੀ ਪੈਦਾ ਕਰ ਦਿੱਤਾ ਗਿਆ ਕਿ ਜੇ ਤੁਸੀਂ ਜਿਵੇਂ ਹੁਣ ਮੇਨਕਾ ਜੀ ਨੇ ਵੀ ਕਿਹਾ ਵੀ ਜੇ ਤੁਸੀਂ ਭਾਈ ਮੇਰੇ ਕੋਲ ਆਉਣਾ ਕੰਮ ਕਰਾਉਣ ਤਾਂ ਫਿਰ ਥੋੜ੍ਹਾ ਜਿਹਾ ਆਪਣਾ ਵੋਟਿੰਗ ਵੀ ਮੇਰੇ ਅਨੁਸਾਰ ਰੱਖਿਓ। ਸੋ ਇਹ ਚੀਜ਼ ਇੱਕ ਬੜੀ ਵੱਡੀ ਗਿਰਾਵਟ ਹੈ। ਔਰ ਸਾਕਸ਼ੀ ਮਹਾਰਾਜ ਜਦੋਂ ਕਹਿਣ ਕਿ ਸ਼ਰਾਬ ਦੇ ਜਾਊਂਗਾ, ਸ਼ਰਾਬ ਦੀ ਵੈਲਿਊ ਹੈਗੀ ਹੈ ਇਸ ਵਕਤ, ਜਿਹੜੇ ਅਸੀਂ ਤਾਂ ਚੰਦ 'ਤੇ ਪਹੁੰਚਣ ਦੀਆਂ ਗੱਲਾਂ ਕਰੀ ਜਾਂਦੇ ਹਾਂ ਅਤੇ ਹੁਣ ਕਹਿੰਦੇ ਸ਼ਰਾਬ ਦੇ ਦੂੰਗਾ ਮੈਂ। ਤੁਸੀਂ ਬਿਲਕੁਲ ਇੱਕ ਸਹੀ ਮੁੱਦਾ ਚੱਕਿਆ, ਮੈਂ ਤੁਹਾਨੂੰ ਕਹਿਣਾ ਚਾਹੁੰਦਾ ਸੀ ਇਹ ਚੀਜ਼ ਵੀ ਕਿ ਇੱਕ ਹੋਰ ਜਿਹੜਾ ਮੁੱਦਾ ਹੈ, ਵੀ ਹੈਵ ਨੋਟ ਬੀਨ ਏਬਲ ਟੂ ਐਜੂਕੇਟ ਅਵਰ ਵੋਟਰ, ਅਸੀਂ ਆਪਣੇ ਵੋਟਰ ਨੂੰ ਇੰਪਾਵਰ ਹੀ ਨਹੀਂ ਕੀਤਾ। ਸਾਡੇ ਹਿੰਦੁਸਤਾਨ ਦਾ ਆਮ ਆਦਮੀ, ਜੋ ਅਸੀਂ ਲੋਕ ਉਰੇ ਡਿਸਕਸ਼ਨ ਕਰ ਰਹੇ ਹਾਂ, ਅਸੀਂ ਲੋਕ ਸੋਚ ਰਹੇ ਹਾਂ, ਬੋਲ ਰਹੇ ਹਾਂ, ਲੇਕਿਨ ਇੱਕ ਆਮ ਆਦਮੀ ਨੂੰ ਜਾ ਕੇ ਪੁੱਛੋ, ਉੱਥੇ ਤਾਂ ਉਹ ਕਹਿੰਦਾ ਕਿ ਮੈਂ ਇੱਕ ਜਿਹਨੂੰ ਕਹਿੰਦੇ ਹਾਂ ਅੱਜ ਮੈਂ ਆਈ ਡੋਂਟ ਵਾਂਟ ਟੂ ਹਿਟ ਔਨ ਅ ਪਾਰਟੀ, ਬਟ ਗਰੀਬ ਹੋਣਾ ਵੀ ਇਨਸੈਂਟਿਵ ਹੈ ਕਿ ਤੁਸੀਂ ਗਰੀਬ ਬਣੇ ਰਹੋ, ਤੁਹਾਨੂੰ ਅਸੀਂ ਗਰੀਬ ਹੋਣ ਦੀ ਪੈਨਸ਼ਨ ਲਾ ਦਾਂਗੇ। ਵੀ ਦੱਸੋ ਕਿਹੜਾ ਡਿਵੈਲਪਿੰਗ ਕੰਟਰੀ ਹੈ ਜਿਹੜਾ ਇਹ ਕਹੇ ਕਿ ਯਾਰ ਤੁਸੀਂ ਗਰੀਬ ਬਣੇ ਰਹੋ, ਤੁਹਾਨੂੰ ਅਸੀਂ ਗਰੀਬ ਹੋਣ ਦੀ ਪੈਨਸ਼ਨ ਲਾਵਾਂਗੇ। ਇਸ ਲਈ ਇਹ ਜਿਹੜੀ ਸਹੀ ਮਣੇ ਵਿਸ਼ਵਾਸ ਹੈ, ਸਹੀ ਮਣੇ 'ਚ ਇਹ ਵੀ ਗੱਲ ਹੈ, ਮੇਰੇ ਖਿਆਲ ਵਿੱਚ ਜੇ ਤੁਸੀਂ ਸੱਚੀ ਪੁੱਛੋਗੇ ਤਾਂ ਇਹ ਕਿਸੇ ਵੀ ਕੰਮ ਕਰਨ ਵਾਲੇ ਬੰਦੇ ਲਈ, ਉਹਨੂੰ ਮਤਲਬ ਤੁਸੀਂ ਜਿਹੜਾ ਕੰਮ ਹੈ ਉਹਨੂੰ ਤੁਸੀਂ ਚੰਗੀ ਸਹੂਲਤਾਂ ਦਿਓ, ਤੁਸੀਂ ਕਹੋ ਵੀ ਅਸੀਂ ਤੁਹਾਡੇ ਲਈ ਓਪਰਚੁਨਿਟੀਜ਼ ਪੈਦਾ ਕਰਾਂਗੇ ਲੇਬਰ ਕਲਾਸ ਲਈ ਤੁਸੀਂ, ਬਟ ਇਫ ਯੂ ਸੇ ਕਿ ਯੂ ਇਫ ਯੂ ਇਫ ਯੂ ਪਿਓਰ ਕੀਤਾ ਜਾ ਰਿਹਾ, ਤੁਹਾਨੂੰ ਬਿਲਕੁਲ ਲਿਓਰ ਕੀਤਾ ਜਾ ਰਿਹਾ ਜੀ, ਪੈਸੇ ਤੇ ਸ਼ਰਾਬ ਦੀ ਬੋਤਲ ਹੀ ਹੈ, ਅੱਜ ਕੱਲ੍ਹ ਕੋਈ ਚੰਗੀ ਸ਼ਰਾਬ ਦੀ ਬੋਤਲ ਵੀ 5000 ਦੀ। ਪੁੱਲਰ ਸਾਹਿਬ, ਤੁਹਾਡੇ ਹਿਮਾਚਲ ਦੇ ਜਿਹੜੇ ਸੂਬਾਈ ਪ੍ਰਧਾਨ ਆ ਉਹ ਗਾਲ ਕੱਢੀ ਜਾਂਦੇ ਸਿੱਧੇ, ਅਸੀਂ ਤਾਂ ਉਹ ਦੱਸ ਵੀ ਨਹੀਂ ਸਕਦੇ ਆਪਣੇ ਦਰਸ਼ਕਾਂ ਨੂੰ ਗਾਲ ਕਿਹੜੀ ਕੱਢੀ ਉਹਨਾਂ ਨੇ, ਅਸੀਂ ਤਾਂ ਇਹ ਵੀ ਨਹੀਂ ਦੱਸ ਸਕਦੇ ਵੀ ਗਾਲਾਂ ਕਿਹੜੀਆਂ ਕੱਢਦੇ ਪਏ ਸਿਆਸਤ। ਦੇਖੋ ਮੈਂ ਤਾਂ ਕਹਿੰਦਾ ਕਿ ਠੀਕ ਹੈ ਉਹਨਾਂ ਦੀ ਗਲਤੀ ਹੈ ਕਿ ਉਹਨਾਂ ਨੇ ਅਸੀਂ ਕੋਈ ਲਫ਼ਜ਼ ਅਗਰ ਯੂਜ਼ ਕੀਤੇ ਹੈ ਸਟੇਜ ਦੇ ਉੱਪਰ, ਪਾਰਟੀ ਕੋਈ ਐਕਸ਼ਨ ਕਿਉਂ ਨਹੀਂ ਲੈਂਦੀ? ਦੇਖੋ ਪਾਰਟੀ ਐਕਸ਼ਨ ਲੈਂਦੀ ਹੈ, ਹਰ ਇੱਕ ਦੇ ਖਿਲਾਫ਼ ਐਕਸ਼ਨ ਲੈਂਦੀ ਹੈ, ਔਰ
ਉਹਨਾਂ ਨੇ ਸਟੇਜ ਤੇ ਗੱਲ ਕਰਤੀ ਸੀ। ਲੇਕਿਨ ਅਗਰ ਕੋਈ ਜਾਣ ਬੁੱਝ ਕੇ ਉੱਥੇ ਹਰਕਤ ਕੀਤੀ ਗਈ ਹੈ ਤੇ ਉਹ ਗਲਤ ਹੈ, ਉਹਨੂੰ ਅਸੀਂ ਰਿਕਮੈਂਡ ਨਹੀਂ ਕਰਦੇ ਨਾ ਹੀ ਉਹਨੂੰ ਅਸੀਂ ਤਾਇਦ ਕਰਦੇ। ਕਾਰਵਾਈ ਕਿਉਂ ਨਹੀਂ ਕਰਦੀ ਭੱਲਰ ਸਾਹਿਬ? ਸਵਾਲ ਬੜਾ ਸਿੰਪਲ ਹੈ, ਜੋ ਚੋਣ ਕਮਿਸ਼ਨ ਦੇ ਕੋਲੇ ਗੱਲ ਚੱਲਦੀ ਹੈ ਸੁਪਰੀਮ ਕੋਰਟ ਨੂੰ ਦਖਲ ਦੇਣਾ ਪੈਂਦਾ, ਤੇ ਜਦੋਂ ਲੀਡਰ ਇਹੋ ਜਿਹਾ ਬਿਆਨਬਾਜ਼ੀ ਕਰਦੇ ਉਦੋਂ FIR ਦਰਜ ਕਰਾਉਣੀ ਪੈ ਜਾਂਦੀ ਹੈ। ਜਿਹੜਾ ਪਾਰਟੀ ਆਪ ਕਰ ਲੈਣਾ ਐਕਸ਼ਨ, ਚੋਣ ਕਮਿਸ਼ਨ ਦੇ ਆਪਣਾ ਐਕਸ਼ਨ ਕਰ ਹੀ ਰਿਹਾ। ਮੈਂ ਕਹਿੰਦਾ ਬਹੁਤ ਵਧੀਆ ਗੱਲ ਹੈ ਕਿ ਜਿਹੜਾ ਅੱਜ ਲੋਕਾਂ ਦੇ ਉੱਤੇ ਉਹਨਾਂ ਨੇ ਐਕਸ਼ਨ ਕੀਤਾ, ਚਾਹੇ ਮਿਸਿਸ ਮੇਨਕਾ ਗਾਂਧੀ ਤੇ ਹੋਇਆ, ਚਾਹੇ ਆਜ਼ਮ ਖਾਨ ਜਿਹਨਾਂ ਨੂੰ ਹੈਕਚੁਅਲ ਨੇ ਸਾਥ ਕਹਿੰਦੇ ਟੁੱਥਲੈਸ ਹੈ ਚੋਣ ਕਮਿਸ਼ਨ, ਕਿਉਂ ਟੁੱਥਲੈਸ ਹੈ? ਅੱਜ ਅਗਰ 72 ਘੰਟੇ ਲਈ ਜਾਂ 48 ਘੰਟੇ ਲਈ ਕਿਸੇ ਨੂੰ ਸਪੀਚ ਕਰਨ ਤੋਂ ਮਨਾ ਕਰ ਦਿੱਤਾ ਗਿਆ ਕਿ ਸਟੇਜ ਤੇ ਖੜੇ ਹੋਣ ਤੋਂ ਮਨਾ ਕਰ ਦਿੱਤਾ ਗਿਆ, ਸਭ ਤੋਂ ਵੱਧ ਕੋਈ ਗਾਲਾਂ ਕੱਢ ਰਿਹਾ ਤੇ ਰਾਹੁਲ ਗਾਂਧੀ ਸਟੇਜ ਤੇ ਖੜਾ ਹੋ ਕੇ ਕੱਢ ਰਿਹਾ, ਸੁਪਰੀਮ ਕੋਰਟ ਨੇ ਵੀ ਐਕਸ਼ਨ ਲਿਆ, ਅੱਜ ਸੁਪਰੀਮ ਕੋਰਟ ਨੇ ਵੀ ਐਕਸ਼ਨ ਲੈ ਲਿਆ, ਲੇਕਿਨ ਉਸ ਤੋਂ ਬਾਅਦ ਵੀ ਇਹ ਕਹਿੰਦੇ ਰਾਹੁਲ ਗਾਂਧੀ ਗਾਲਾਂ ਕੱਢਦੇ ਸਭ ਤੋਂ ਜ਼ਿਆਦਾ। ਦੇਖੀਏ ਮੈਂ ਕਹਿੰਦਾ ਰਹੀਆਂ ਤਾਂ ਛੱਜ ਤਾਂ ਬੋਲੇ ਛੰਨੀ ਵੀ ਬੋਲੇ, ਗੱਲਾਂ ਦੇ ਮੂੰਹ ਤੋਂ ਚੰਗਾ ਨਹੀਂ ਲੱਗਦੀਆਂ। ਹਿਸਟਰੀ ਦੇ ਵਿੱਚ ਇੱਕ ਸ਼ਲੋਕ ਹੁੰਦਾ ਸੀਗਾ ਕਿ ਬਾਣੀ ਐਸੀ ਬੋਲੀਏ ਮਨ ਕਾ ਆਪਾ ਖੋਏ, ਔਰਨ ਕੋ ਸੀਤਲ ਕਰੇ ਔਰ ਆਪ ਵੀ ਸੀਤਲ ਹੋਏ। ਅੱਜ ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਵੋ ਕਿ ਅੱਜ ਗਾਲ ਕੱਢਣ ਦੇ ਬਾਵਜੂਦ ਇਹ ਇੱਕ ਜਸਟੀਫਿਕੇਸ਼ਨ ਕਰ ਰਹੇ ਹੈ ਕਿ ਇਕੱਲੀ ਉਹਨਾਂ ਨੇ ਗਾਲ ਨਹੀਂ ਕੱਢੀ, ਦੂਜੇ ਬੰਦੇ ਪਾਰਟੀ ਨੇ ਉਸਨੇ ਵੀ ਗਾਲ ਕੱਢੀ ਹੈ। ਅੱਜ ਬਦਜ਼ੁਬਾਨੀ ਦੇ ਉੱਪਰ ਜਿਹੜਾ ਕੋਡ ਆਫ ਕੰਡਕਟ ਹੈਗਾ ਉਹ ਲੱਗਣਾ ਇੰਨਾ ਜ਼ਿਆਦਾ ਜ਼ਰੂਰੀ ਹੋ ਚੁੱਕਿਆ। ਜਦੋਂ ਅਸੀਂ ਆਪਣਾ ਮੈਨੀਫੈਸਟੋ ਲਿਖਦੇ ਹਾਂ ਉਸ ਮੈਨੀਫੈਸਟੋ ਦੇ ਅੰਦਰ ਵੀ ਡਿਸਿਪਲਨ ਵਰਡ ਵੀ ਐਡ ਹੋਣਾ ਚਾਹੀਦਾ ਕਿ ਅਗਰ ਕੋਈ ਡਿਸਿਪਲਨ ਤੋੜੇਗਾ ਪਾਰਟੀ ਦੇ ਵਿੱਚ ਰਹਿੰਦੇ ਹੋਏ, ਕੋਈ ਬਦਜ਼ੁਬਾਨੀ ਕਰੇਗਾ ਤਾਂ ਪਾਰਟੀ ਉਹਦੇ ਖਿਲਾਫ਼ ਐਕਸ਼ਨ ਲਏਗੀ, ਅਗਰ ਤੁਸੀਂ ਸਾਰੇ ਸਮਾਜ ਨੂੰ ਸੁਧਾਰਨਾ। ਪਰ ਇੱਥੇ ਅਸੀਂ ਐਪਰੀਸ਼ੀਏਟ ਕਰਦੇ ਹਾਂ, ਇੱਥੇ ਅਸੀਂ ਜਸਟੀਫਿਕੇਸ਼ਨ ਦਿੰਦੇ ਹਾਂ ਕਿ ਉਸ ਪਾਰਟੀ ਦੇ ਬੰਦੇ ਨੇ ਐਂ ਕਿਹਾ ਸੀ ਇਸ ਕਰਕੇ ਇਸ ਪਾਰਟੀ ਦੇ ਬੰਦੇ ਨੇ ਇਹ ਕਹਿਤਾ, ਐਕਸ਼ਨ ਲੀਡਸ ਟੂ ਰਿਐਕਸ਼ਨ। ਬਟ ਤੁਸੀਂ ਇਹ ਦੇਖੋ ਕਿ ਜਿਹੜੀ ਬਦਜ਼ੁਬਾਨੀ ਦਾ ਜਿਹੜਾ ਡਾਇਲੋਗਸ ਹੈ ਉਹ ਮਹਿਲਾਵਾਂ ਤੋਂ ਲੈ ਕੇ ਕਿਸੇ ਵੀ ਸਿਆਸੀ ਪਾਰਟੀ ਤੋਂ ਲੈ ਦੇਖੋ ਕਿ ਇਹ ਲਗਾਤਾਰ ਚੱਲ ਰਹੀ ਹੈ। ਤੁਸੀਂ ਵੀ ਨਿਕਲਦਾ ਜਵਾਬ ਦਵੋ ਕਿ ਅਗਰ ਕੋਡ ਆਫ ਕੰਡਕਟ ਲਗਾਉਂਦੇ ਆ ਉਹਦੇ ਉੱਪਰ ਕਿੰਨੇ ਲੋਕਾਂ ਤੇ FIR ਹੁੰਦੀ ਹੈ, ਕਿੰਨੇ ਲੋਕਾਂ ਦੇ ਉੱਪਰ ਜੋ ਵੀ ਕੁਝ ਹੁੰਦਾ, ਇਲੈਕਸ਼ਨ ਖਤਮ ਸਭ ਕੁਝ ਠੰਡੇ ਬਸਤੇ ਵਿੱਚ। ਅੱਜ ਤੱਕ ਤੁਹਾਨੂੰ ਪਤਾ ਲੱਗਿਆ ਕਿ ਕਿਹਦੇ ਖਿਲਾਫ਼ ਕੋਈ ਬਾਕੀ ਕਾਰਵਾਈ ਹੋਈ ਤੇ ਸਜ਼ਾ ਮਿਲੀ ਅਗਰ ਉਹਨੇ ਕੋਈ ਉਲੰਘਣ ਕੀਤਾ ਕੋਡ ਆਫ ਕੰਡਕਟ ਤੋੜਿਆ? ਰਣਜੀਤਾ ਮੈਂ ਤਾਂ ਸਿਆਸੀ ਪਾਰਟੀਆਂ ਵੀ ਇਕਜੁੱਟ ਨਹੀਂ ਨਾ ਹੁੰਦੀਆਂ ਗਿਆ, ਮੈਂ ਤੁਹਾਨੂੰ ਇਹ ਤਾਂ ਸਿਆਸੀ ਪਾਰਟੀਆਂ ਆਪਦਾ ਦੇਖਦੀਆਂ ਵੀ ਸਾਡਾ ਜੋਰ ਤੋੜ ਖਰਾਬ ਹੋ ਜਾਊਗਾ। ਅੱਜ ਯੋਗੀ ਦੇ ਉੱਪਰ ਜਯਾ ਪ੍ਰਦਾ ਨਾਲ ਕੌਣ ਕੌਣ ਖੜਾ ਹੈ ਦੱਸੋ ਮੈਨੂੰ, ਬਿਲਕੁਲ ਕੌਣ ਖੜਾ ਹੈ? ਬਿਲਕੁਲ ਹੁਣ ਤੁਸੀਂ ਤਾਂ ਤਾਂ ਜਦੋਂ ਜਯਾ ਪ੍ਰਦਾ ਜੀ ਬਾਰੇ ਬੋਲਿਆ ਗਿਆ ਸੀਗਾ ਸਾਡੇ ਕੋਲੋਂ ਵੀ ਲੋਕ ਬਾਈਟ ਲਿਤੀ ਚੈਨਲਾਂ ਦੇ ਉੱਪਰ, ਅਸੀਂ ਬਿਲਕੁਲ ਨਿੰਦਾ ਕੀਤੀ ਕਿ ਘਟੀਆ ਚੀਜ਼ ਚਾਹੇ ਕਿਸੇ ਪਾਰਟੀ ਦੀ ਮਹਿਲਾ ਦੇ ਖਿਲਾਫ਼ ਬੋਲੀ ਗਈ ਹੈ। ਪ੍ਰਿਯੰਕਾ ਗਾਂਧੀ ਜੀ ਨੂੰ ਕਿੰਨੀ ਕਿੰਨੀ ਵਾਰ ਬੋਲਿਆ ਗਿਆ, ਕਦੀ ਪੱਬੀ ਕਿਹਾ ਗਿਆ, ਕਦੀ ਉਹਨਾਂ ਦੇ ਸੀਨੇ ਬਾਰੇ ਗੱਲ ਕੀਤੀ ਗਈ, ਕਦੀ ਉਹਨਾਂ ਦੀ ਧੋਤੀ ਬਾਰੇ ਗੱਲ ਕੀਤੀ ਗਈ, ਕਦੀ ਕਿਹਾ ਗਿਆ ਉਹ ਜੀਨਸ ਪੈਂਟ ਪਾਉਂਦੀ ਹੈ। ਮੈਂ ਇਹ ਪੁੱਛਣਾ ਚਾਹੁੰਦੀ ਹੈਗੀ ਕਿ ਕਿਹਨੇ ਇਹਨਾਂ ਨੂੰ ਅਧਿਕਾਰ ਦਿੱਤਾ ਇਹ ਡਾਇਲੋਗਬਾਜ਼ੀ ਕਰਨ ਦਾ, ਔਰ ਉਹਦੇ ਉੱਪਰ ਕਿਆ ਕੋਈ ਐਸੀ ਸਰਕਾਰ ਜਾਂ ਐਸੀ ਆਪਣੇ ਸਿਆਸਤ ਹੈਗੀ ਹੈ ਜੀ ਜਿਹਨੂੰ ਕੰਟਰੋਲ ਕਰ ਸਕੇ? ਕਿਆ ਵਾਕਈ ਕੋਈ ਐਸਾ ਸਿਸਟਮ ਬਣੇਗਾ ਜਿਹਦੇ ਵਿੱਚ ਕੋਈ ਵੀ ਬਦਜ਼ੁਬਾਨੀ ਕਰੇਗਾ ਇਹ 72 ਘੰਟੇ ਕੀ ਹੁੰਦੇ, 48 ਘੰਟੇ ਕੀ ਹੁੰਦੇ, ਪਰਮਾਨੈਂਟ ਤੁਸੀਂ ਉਹਨਾਂ ਨੂੰ ਡਿਸਕੁਆਲੀਫਾਈ ਕਰੋ? ਮੈਂ ਇੱਕ ਪੋਲੀਟੀਕਲ ਬੰਦੇ ਵਾਸਤੇ 72 ਘੰਟੇ 48 ਘੰਟੇ ਇਲੈਕਸ਼ਨ ਦੇ ਵਿੱਚ ਸਟੇਜ ਤੋਂ ਪਰੇ ਰਹਿਣਾ ਬਹੁਤ ਵੱਡੀ ਸਜ਼ਾ, ਬਹੁਤ ਅਹਿਮ ਸਵਾਲ ਹੈ, ਬਹੁਤ ਅਹਿਮ ਸਵਾਲ ਹੈ। ਮੈਂ ਕੋਸ਼ਿਸ਼ ਕਰ ਰਿਹਾ ਥੋੜਾ ਸੰਜੀਦਾ ਚਰਚਾ ਹੋਵੇ, ਥੋੜਾ ਬ੍ਰੇਕ ਲੈਣੇ, ਬ੍ਰੇਕ ਤੋਂ ਵਾਪਸ ਆਵਾਂਗੇ। ਇਹ ਚੋਰ ਵਾਲੀ ਸਿਆਸਤ ਤਾਂ ਮੈਨੂੰ ਨਹੀਂ ਪਤਾ ਬਾਜਵਾਨੀ ਚਾਹੁੰਦੀ ਕਿ ਨਹੀਂ ਆਉਂਦੀ, ਮੁਹੰਮਦ ਖਾਲਿਦ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ। ਪਰ ਇੱਕ ਜਿਹੜਾ ਰਣਜੀਤਾ ਮਹਿਤਾ ਨੇ ਇੱਥੇ ਕਈ ਗੱਲਾਂ ਕੀਤੀਆਂ ਹੈਗੀਆਂ ਕਿ ਪ੍ਰਿਯੰਕਾ ਗਾਂਧੀ ਬਾਰੇ ਕਿਹੋ ਜਿਹੀ ਚਰਚਾ ਕੀਤੀ ਜਾਂਦੀ ਹੈ, ਤੇ ਸਾਨੂੰ ਤਾਂ ਉਹ ਸ਼ਬਦ ਵੀ ਨਹੀਂ ਬੋਲੇ ਜਾ ਸਕਦੇ। ਰਣਜੀਤਾ ਮਹਿਤਾ ਦਲੇਰ ਹੈਗੇ ਆ ਕਿ ਉਹਨਾਂ ਨੇ ਉਹ ਸ਼ਬਦਾਂ ਦਾ ਇਸਤੇਮਾਲ ਕੀਤਾ ਹੈਗਾ, ਪਰ ਸਵਾਲ ਇਹ ਹੈਗਾ ਕਿ ਇਸ ਔਰਤਾਂ ਤੋਂ, ਇਹਨਾਂ ਔਰਤਾਂ ਦੀ ਸਿਆਸਤ ਤੋਂ, ਇਹਨਾਂ ਸਿਆਸਤਦਾਨਾਂ ਨੂੰ ਸ਼ਰਮ ਆਵੇਗੀ ਕਿ ਨਹੀਂ ਆਵੇਗੀ? ਔਰਤਾਂ ਲਈ ਹੱਕਾਂ ਦੀ ਗੱਲ ਕਰਦੇ, ਰਾਖਵੇਕਰਨ ਦੀ ਗੱਲ ਕਰਦੇ ਆ, ਵਿਸ਼ਵ ਮਹਿਲਾ ਦਿਵਸ ਵੀ ਮਨਾਉਂਦੇ ਹੈਗੇ ਆ, ਬਹੁਤ ਵੱਡੇ ਪੱਧਰ ਸਾਰੇ ਇਕੱਠੇ ਹੁੰਦੇ ਆ, ਪਰ ਔਰਤਾਂ ਦੇ ਲਈ ਇਹਨਾਂ ਦੇ ਮਨਾਂ ਵਿੱਚ, ਇਹਨਾਂ ਦੇ ਦਿਮਾਗਾਂ ਵਿੱਚ ਕੀ ਚੱਲ ਰਿਹਾ ਹੈਗਾ, ਸਵਾਲ ਇਹ ਵੀ ਬਹੁਤ ਮਹੱਤਵਪੂਰਨ ਆ। ਬ੍ਰੇਕ ਤੋਂ ਵਾਪਸ ਆ ਰਹੇ ਸਿਆਸੀ ਮੰਚਾਂ ਤੋਂ ਵਾਤਾਵਰਨ ਬੋਲਣ ਵਾਲਿਆਂ ਨੂੰ ਕੌਣ ਸਬਕ ਸਿਖਾਵੇਗਾ? ਅਸੀਂ ਇਸ ਸਵਾਲ 'ਤੇ ਡਿਬੇਟ ਕਰ ਰਹੇ ਹਾਂ। ਮੁਹੰਮਦ ਖਾਲਿਦ ਸਾਹਿਬ, ਇੱਕ ਚੌਂਕੀਦਾਰ ਚੋਰ ਵਾਲੀ ਸਿਆਸਤ ਚੱਲਦੀ, ਮੈਂ ਵੈਸੇ ਉਸ ਸ਼ਬਦ ਨੂੰ ਆਪਣੀ ਡਿਬੇਟ ਵਿੱਚ ਕਦੇ ਸ਼ਾਮਿਲ ਨਹੀਂ ਕਰਨਾ ਚਾਹੁੰਦਾ ਸੀਗਾ, ਅਤੇ ਵੈਸੇ ਮੈਂ ਬਹੁਤ ਵਾਰ ਕੋਸ਼ਿਸ਼ ਕੀਤੀ ਹੈ ਮੈਂ ਉਹਨਾਂ ਸ਼ਬਦਾਂ ਨੂੰ ਨਾ ਲੈ ਕੇ ਆਵਾਂ, ਪਰ ਇਹ ਕਹਿੰਦੇ ਆ ਵੀ ਗਾਲ ਕੱਢਣ ਦੇ ਬਰਾਬਰ, ਤੁਸੀਂ ਇਸ ਨੂੰ ਗਾਲ ਮੰਨਦੇ ਹੋ? ਬਾਜਵਾਨੀ ਮੰਨਦੇ? ਦੇਖੋ ਇੱਦਾਂ ਹੈ ਵੀ ਕਿਸੇ ਵੀ ਵਿਅਕਤੀ ਨੂੰ ਅਗਰ ਇਸ ਤਰ੍ਹਾਂ ਦੀ ਭਾਸ਼ਾ ਇਸਤੇਮਾਲ ਹੁੰਦੀ ਹੈ, ਕੋਈ ਵੀ ਵਿਅਕਤੀ ਹੋਵੇ ਚਾਹੇ ਕਿਸੇ ਵੀ ਪੋਲੀਟੀਕਲ ਪਾਰਟੀ ਦਾ ਹੋਵੇ, ਉਹਦਾ ਸੰਗਿਆਨ ਜਿਹੜਾ ਹੈਗਾ ਉਹ ਐਪਰੋਪਰੀਏਟ ਬੋਡੀਜ਼ ਨੂੰ ਲੈਣਾ ਚਾਹੀਦਾ, ਚਾਹੇ ਉਹ ਇਲੈਕਸ਼ਨ ਕਮਿਸ਼ਨ ਹੈ ਚਾਹੇ ਸੁਪਰੀਮ ਕੋਰਟ ਹੈ। ਇਹ ਤਾਂ ਜਿਹੜਾ ਹੈਗਾ ਇੱਕ ਪਰਟੀਕੁਲਰ ਤੁਸੀਂ ਸਲੋਗਨ ਦੀ ਜਾਂ ਪਰਟੀਕੁਲਰ ਐਕਿਊਜੀਸ਼ਨ ਦੀ ਗੱਲ ਕਰਦੇ ਹੋ, ਮੈਂ ਤੁਹਾਨੂੰ ਦੱਸਦਾ ਜਿਹੜੀ ਜਿਵੇਂ ਗੱਲ ਕੀਤੀ ਹੈ ਕਿ
ये बारे इन्ना कई बार मन खराब होंगे। आप ऋषिया मुनिया का देश है, असी कहने असी स्पिरिचुअल गुरु हाँ वर्ल्ड के। सब तो ज़्यादा करप्ट प्रैक्टिस इलेक्शन वेले साड़ी सियासत आदि है, चाहे वह ड्रग्स वंडिया जाए, चाहे वह शराब वंडी जाती है, चाहे वह पैसा वंडिया जाता है, जो कुछ जो भी गलत काम होंगे इलेक्शन के होंगे, जिन्ना ब्लैक मनी का इस्तेमाल इलेक्शन के होर कते नहीं होंगे, ये आप सारे जानते हैं। जिथे तक सवाल है जिहड़ा तुसी पर्टिकुलर गल कीती है, अगर चौकीदार चोर है दी गल कीती है और बार बार कीती जा रही है, और जिहड़ा सुप्रीम कोर्ट ने कहा, सुप्रीम कोर्ट ने यह गल कीती है कि जिहड़ी उत्थे रिट पटीशन हैगी है, उस रिट पटीशन दे कंटेक्स्ट दे विच असी नहीं कहा, हवाला दित्ता असी नहीं कहा यह गल, लेकिन तुसी इह किवें गल कह रहे हो, उहदा नोटिस इशू हो गया, उह नोटिस जिहड़ा हैगा उहदा जवाब दित्ता जाऊगा। लेकिन इलेक्शन कमीशन नूं इह डिफाइन करना चाहीदा कि तुसी रैड लाइन कित्थे क्रॉस कर रहे हो, क्या वो रेड लाइन जी है क्रॉस की है या नहीं की, इलेक्शन कमीशन और इलेक्शन कमीशन तुरंत वो एक्शन लेना चाहिए, वो डिले नहीं होनी चाहिए। क्योंकि एक पास मोहम्मद खाली कह रहे हो इलेक्शन कमीशन टूथलैस है, दूजे पास सवाल है कि इलेक्शन कमीशन एक रेड लाइन ड्रॉ करनी चाहिए। मैं तुम दसदा जी, पहली तो चीज़ यह है इलेक्शन कमीशन ने जो कोड ऑफ कंडक्ट के उपरों काम कर रहा है, कोड ऑफ कंडक्ट इज एग्रीड बाई ऑल द सारिया पोलीटल पार्टीज द एग्रीड है, उसनों एक कानूनी व्यवस्था के लाना चाहिए, वह कानूनी शेप देनी चाहिए ताकि पोलीटिकल पार्टीज उतों डरन, इस वेले नहीं डर रही, इस करके इस कंटैक्स क्या। दूसरी गल होना चाहिए, दूसरी गल है मैं तुम दसदा, इलेक्शन कमीशन के वकील ने खुद सुप्रीम कोर्ट से गल कही है परसों चौथे के भी सात असी ये तो उपर नहीं कुछ कर सकते, यानी नोटिस भेज दिता या होर करता, सुप्रीम कोर्ट ने कहा भी क्या असी इंटरवीन करिए, जिस तरीके दे हल गल चल रहे हो तुम चुप करे बैठे, तो ये एक्शन होया जो चार पांच होया, अदरवाइज भी नहीं होने से। मैं इस कंटेक्सट दे विच गल कह रहा, ठीक है, ये एक्शन इहदे नाल कोई सुनेहा जाएगा कि? देखो सुनेहा तो गया, क्योंकि हजे सत्त फेज रहे हैं, दो फेज दूसरे फेज का 18 तरीक नूं इलेक्शन है, अगर हुणे तुसी इहनूं ठल पा लाओगे तो अगले जिहड़े पंज फेज है वह ठीक लंघ सकदे आ, घट्टो घट थोड़ा बहुत तो लगाम लाउणगे ना, अगर ये लगाम ना लग्या तो फिर फ्री फॉर ऑल है, जिदे मन च जो आऊगा कहिंदा चला जाऊगा, और साडी जिहड़ी सियासत है साडी जिहड़ी इलेक्शनरी है होर गंदली होएगी। बलवंत कोन्ना साहब, बलवंत कोन्ना साहब, ये गंदली सियासत नूं साफ करन दे लई कोई तुहाडे कोले नुस्खा हैगा? नुस्खा तो है जी, लेकिन उस नुस्खे लई एक बहुत ही स्ट्रोंग लीडर की लोड़ है, असी अक्सर कहने, लेकिन अज की डेट के जो स्ट्रोंग लीडर भी शब्द इस्तेमाल किया जाए तो उदा भी एक पर्टिकुलर बंदे कन इशारा जहा होना शुरू हो जाता भी शायद कितने प्रधानमंत्री जी की गल तो नहीं हो रही कि असी उन्ना स्ट्रोंग लीडर का इतने मतलब है एक बंदा जिहड़ा व्यवस्था एक्चुअली फड़ के सैट कर सके, अदरवाइज इन्हें गंदली होंदे चले जाना। साडे कोल हैगा कोई स्ट्रोंग लीडर? बन सकते ने, हो सकते ने, रही जी गल नहीं, बाहरों लेना पौगा, इंपोर्ट करना पौगा, फिलहाल हैगे ने, साडे कोल लीडर तो है, लीडरां दी कमी नहीं है। लेकिन मैनूं ये चीज़ इत्थे कहनी पऊगी कि पार्टी पॉलिटिक्स और परिवारवाद दे चलदे होए ये दो चीज़ां ने जिथे कि कोई बंदा किसी खास स्ट्रोंग आदमी नूं उपर उभरन नहीं दिंदा। हुण फॉर एग्जाम्पल आपां मैं अज सिद्धू बारे गल कर रहा सीगा, शहरी सिद्धू बारे, ही इज बीइंग आस्क्ड टू कंटेस्ट फ्रॉम अ प्लेस यू नो वेयर ही हैज नॉट इवन वर्कड, वह कहिंदा मैनूं उत्थे गलियां बारे नहीं पता, तो मैनूं तुसीं उत्थे कंटेस्ट करन लई कह रहे हो, ते ए जिहड़ियां गल्लां ने भी जिहनूं कहिंदे सुपर इंपोज करना किसी कैंडीडेट नूं एक लीडरशिप नूं उत्ते वधाउण वास्ते, ये सारा कुछ सिस्टम गड़बड़ाया होया है, इहदे लई कुछ देर लई ना जिहड़ा जिहनूं कहिंदे डिलीट करना पएगा सारा सिस्टम, इहनूं दुबारा तो रिफ्रैश करना पऊगा, और उहदे लई डांग वाला लीडर चाहिए इंडिया दे विच, ये आम बंदे दा जिहड़ा बंदा होरां ते डिपेंड करे, कोएलिशंस दे उत्ते डिपेंड करे, या यू नो हर एक नूं उहने प्लीज करना, उहदा कम नहीं इत्थे चल सकदा। घट्टो घट 5-10 साल लई वी नीड अ वेरी स्ट्रोंग हैंड टू कंट्रोल दिस कंट्री एंड ब्रिंग इट ऑन ट्रैक्स। ठीक है संगेड़ा साहब, एक इन्होंने गल कही है परिवारवाद वाली पॉलिटिक्स है जी, साडी जिहड़ी असली सियासत नूं खा रही है, तुसीं इस नाल इतफाक रखदे हो? हाँ बिल्कुल, ये गल ठीक है, मैं बलवंत गुरने जी की इस गल नाल सहमत नहीं है, एक डांग वाला बंदा चाहिए है, क्योंकि वो ये इशारा फिर उधर डिक्टेटरशिप वल नूं जांदा है। गल जिहड़ी इन्होंने पहला कही सी ओह बहुत वधिया गल है कि असी इन्हां दा डांग वाला मैनूं जिथों समझ आउंदा डिसिप्लिन वाला ठीक है बेसिकली ओह आर्मी बैकग्राउंड तों आया तां उस तरीके नाल करदे अपने वोटर नूं एजुकेट नहीं कीता जानबूझ के ताकि क्वालिटी ऑफ वोटर इंप्रूव ना होवे। दूसरी गल इन्होंने जिहड़ी कीती सी ओह भी बहुत वधिया है कि इह जिहड़ा दाल रोटी ते लगा दिओ, इह कहिंदे दाल रोटी खाई चलो ना, तुहानूं पढ़ाई ना, तुहाडी सेहत चंगी होण देणी आ ना, थानू असी उपर उठन देना क्योंकि सानू खतरा पै जाएगा। जिस तरह जे 30,000 परिवार है अज दाल रोटी दे, ते इत्थे पॉलिटिशियन कहिंदे आ लो जी थोड़ी 40,000 गिणती करती,
ਪ੍ਰੈਕਟੀਕਲੀ ਕੀ ਕੀਤਾ ਉਸ ਸਰਕਾਰ ਨੇ ਕਿ 10,000 ਹੋਰ ਗਰੀਬ ਕਰਤੇ। ਚਾਹੀਦਾ ਇਹ ਆ ਕਿ ਮੈਨੀਫੈਸਟੋ 'ਚ ਇਹ ਹੋਵੇ ਕਿ 33,000 ਦਾਲ ਰੋਟੀ ਵਾਲੇ ਪਰਿਵਾਰ ਸੀਗੇ ਜਿਹਨਾਂ ਨੂੰ ਦਾਲ ਰੋਟੀ ਫ੍ਰੀ ਦਿੱਤੀ ਜਾਂਦੀ ਸੀ, ਰਾਸ਼ਨ ਫ੍ਰੀ ਦਿੱਤਾ ਜਾਂਦਾ ਸੀਗਾ, ਅਸੀਂ ਉਹਨਾਂ ਦੀ ਰੁਜ਼ਗਾਰ ਇੰਨਾ ਦਿੱਤਾ, ਤਰੱਕੀ ਇੰਨੀ ਹੋ ਗਈ, ਉਹ ਵਿੱਚੋਂ 10,000 ਪਰਿਵਾਰ ਉਸ ਦਾਲ ਰੋਟੀ ਦੇ ਉੱਪਰ ਉੱਠ ਗਏ। ਪਰ ਨੈਗੇਟਿਵ ਸਿਆਸਤ ਹੋ ਰਹੀ ਆ। ਸੋ ਇਹ ਚੀਜ਼ਾਂ ਹੈ ਜਿਹਨਾਂ ਦੇ ਵੱਲ ਧਿਆਨ ਦੇਣ ਦੀ ਲੋੜ ਹੈ। ਪਰਿਵਾਰਵਾਦ ਆਪੇ ਹੀ ਹੋਣਾ ਆ, ਉਹ ਧਨ ਕਮਾਉਂਦੇ ਆ, ਸਿਆਸਤ ਜਿਹੜੀ ਵਪਾਰ ਬਣ ਗਈ ਆ, ਉਹ ਪਰਿਵਾਰ ਧਨ ਕਮਾਉਂਦਾ ਆ, ਉਹ ਫਿਰ ਦੇਖਦੇ ਆ ਕਿੱਦਾਂ ਵੋਟ ਨੂੰ, 1,000 ਰੁਪਏ ਦੀ ਵੋਟ ਖਰੀਦਣੀ ਆ, 500 ਦੀ ਖਰੀਦਣੀ ਆ, 300 ਦੀ ਖਰੀਦਣੀ ਆ, ਸ਼ਰਾਬ ਦੀ ਬੋਤਲ ਦੇਣੀ ਆ, ਜਾਂ ਜਾਤ ਪਾਤ ਦਾ ਜਾਂ ਫਿਰਕੂ ਨਫ਼ਰਤ ਜ਼ਹਿਰ ਘੋਲ ਕੇ ਇੱਕ ਦੂਜੇ ਨਾਲ ਲੜਾ ਕੇ ਵੋਟ ਲੈਣੀ ਆ। ਇਹ ਕਾਂਗਰਸ ਪਾਰਟੀ ਵੀ ਕਰਦੀ ਆਈ ਆ, ਪਰ ਬੀਜੇਪੀ ਨੰਬਰ 1 ਤੇ ਸ਼ੁਰੂ ਤੋਂ ਹੀ। ਰਾਮ ਮੰਦਿਰ ਦਾ ਰੌਲਾ ਕਦੋਂ ਸ਼ੁਰੂ ਕੀਤਾ ਔਰ ਇਲੈਕਸ਼ਨ ਵੇਲੇ ਉਹ ਕਿਉਂ ਆਉਂਦਾ ਆ, ਬਾਅਦ ਕਿਉਂ ਹਟ ਜਾਂਦਾ ਆ, ਤਾਂ ਕਿ ਮੁੱਦਾ ਖਤਮ ਨਾ ਹੋ ਜਾਵੇ। ਠੀਕ ਹੈ ਰਣਜੀਤਾ ਮਹਿਤਾ, ਸਿਆਸਤ ਦਾ ਵਪਾਰੀਕਰਨ ਹੋ ਗਿਆ, ਇਸ ਲਈ ਸਾਡੀ ਸਿਆਸਤ ਗੰਦਲੀ ਹੋ ਗਈ ਹੈ। ਦੇਖੋ ਵਪਾਰੀਕਰਨ ਤਾਂ ਜੋ ਅੱਜ ਕੱਲ੍ਹ ਪਾਰਟੀਆਂ ਆਪਣੇ ਆਪ ਨੂੰ ਸਟਰੋਂਗ ਲੀਡਰ ਵਾਲੀ ਪਾਰਟੀਆਂ ਕਹਿ ਰਹੀਆਂ ਨੇ ਉਹ ਜ਼ਿਆਦਾ ਕਰਦੀਆਂ ਨੇ। ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਇੰਨੇ ਸਾਲ ਹੋ ਗਏ ਜਦ ਸੋਨੀਆ ਗਾਂਧੀ ਜੀ ਇਸ ਸਾਡੀ ਪਾਰਟੀ ਦੀ ਅਧਿਆਕਸ਼ ਰਹੀ ਹੈ, ਕੀ ਕੁਛ ਨਹੀਂ ਬੋਲਿਆ ਗਿਆ ਉਹਨਾਂ ਵਾਸਤੇ? ਜਰਸੀ ਗਾਂ ਤੱਕ ਦਾ ਉਹਨਾਂ ਦਾ ਨਾਂ ਦਰਜਾ ਦਿੱਤਾ ਗਿਆ, ਔਰ ਹੁਣ ਰਾਹੁਲ ਜੀ ਨੂੰ ਜਰਸੀ ਬਛੜਾ ਦੱਸਿਆ ਜਾਂਦਾ ਹੈ। ਕਿਆ ਕਿਆ ਉਹਨਾਂ ਦੇ ਖਿਲਾਫ਼ ਕੁਛ ਹੋਇਆ ਜਿਹੜੇ ਲੋਕ ਬੋਲਦੇ ਨੇ? ਕਿਆ ਜਿੰਨੇ ਵੀ ਸਿਆਸਤਦਾਨ ਹੈ, ਚਾਹੇ ਉਹ ਅਮਰ ਸਿੰਘ ਹੈ, ਚਾਹੇ ਉਹ ਸਾਕਸ਼ੀ ਮਹਾਰਾਜ ਹੈ, ਚਾਹੇ ਕੋਈ ਵੀ ਇਹਨਾਂ ਦੇ ਵੱਡੇ ਨੇਤਾ ਨੇ, ਸੁਰਿੰਦਰ ਸਿੰਘ ਹੈ, ਜੋ ਵੀ ਬੋਲਦੇ ਨੇ, ਕਿਆ ਸਿਰਫ ਇਹ ਇਲੈਕਸ਼ਨ ਕਮਿਸ਼ਨ ਦਾ ਕੰਮ ਹੈ ਜਾਂ ਸੁਪਰੀਮ ਕੋਰਟ ਦਾ ਕੰਮ ਹੈ ਕਿ ਉਹ ਫਟਕਾਰ ਲਗਾਉਣ ਅਤੇ ਕੋਈ ਨਾ ਕੋਈ ਇਹਨਾਂ ਦੇ ਉੱਪਰ ਇੰਪੋਜ਼ ਕਰਨ? ਅੱਜ ਪਾਰਟੀ ਵਾਲੇ ਖੁਦ ਕਿਉਂ ਚੁੱਪ ਹੈ? ਕਿਉਂ ਉਹ ਅੱਜ ਮੋਦੀ ਜੀ ਦੇ ਉੱਪਰ ਮੌਨ ਹੁੰਦੇ ਨੇ? ਉਹ ਬਿਆਨ ਦੇਣ ਔਰ ਨਿੰਦਾ ਕਰਨ, ਉਹ ਕਹਿਣ ਮੇਰੇ ਪਾਰਟੀ ਦੇ ਬੰਦੇ ਨੇ ਗਲਤ ਕੰਮ ਕੀਤਾ, ਉਹ ਗਲਤ ਗੱਲ ਕਹੀ ਹੈ, ਉਸ ਗੱਲ ਦੇ ਉੱਪਰ ਮੋਦੀ ਜੀ ਚੁੱਪ ਰਹਿ ਕੇ ਤਾਂ ਸਹਿਮਤੀ ਦੇ ਰਹੇ ਨੇ ਕਿ ਤੁਸੀਂ ਜੋ ਮਰਜ਼ੀ ਬੋਲੀ ਚੱਲੋ। ਰਾਜਕੁਮਾਰ ਸੈਣੀ ਹਰਿਆਣੇ ਦੇ, ਤੁਹਾਨੂੰ ਮੈਂ ਵੱਡੀ ਐਗਜ਼ਾਮਪਲ ਦਿੰਦੀ ਹਾਂ, ਉਸ ਆਦਮੀ ਨੇ ਕੀ ਕੁਛ ਨਹੀਂ ਬੋਲਿਆ ਜਾਤੀ ਦੇ ਪ੍ਰਤੀ, ਕਿਸੇ ਪਰਟੀਕੁਲਰ ਜਾਤੀ ਦੇ ਪ੍ਰਤੀ ਉਹਨਾਂ ਦਾ ਸੂਅਰ ਦਾ ਦਰਜਾ ਦਿੱਤਾ, ਔਰ ਐਸੇ ਐਸੇ ਸ਼ਬਦ ਬੋਲੇ ਇਸ ਪੂਰਾ ਹਰਿਆਣਾ ਜਲ ਗਿਆ ਜਾਤੀ ਪਾਤੀ ਦੇ ਨਾਮ ਦੇ ਉੱਪਰ। ਪਰ ਸਿਆਸਤਦਾਨ ਚੁੱਪ ਨੇ, ਮੋਦੀ ਸਾਹਿਬ ਚੁੱਪ ਨੇ, ਤਦ ਮੋਦੀ ਸਾਹਿਬ ਦੀ ਉਹ ਜਿਹੜੀ ਕਹਿੰਦੇ ਨੇ ਸਟਰੋਂਗਿਜ਼ਮ ਹੈ, ਉਹ ਕਿੱਥੇ ਜਾਂਦਾ? ਜਦ ਮਹਿਲਾਵਾਂ ਨੂੰ ਟਾਰਗੇਟ ਕੀਤਾ ਜਾਂਦਾ ਹੈ, ਜਦ ਇੱਕ ਪਾਰਟੀ ਦੀ ਅਧਿਆਕਸ਼ਾ ਨੂੰ ਟਾਰਗੇਟ ਕੀਤਾ ਜਾਂਦਾ ਹੈ, ਜਦ ਉਹਨਾਂ ਦੀ ਬੇਟੀ ਪ੍ਰਿਯੰਕਾ ਗਾਂਧੀ ਨੂੰ ਟਾਰਗੇਟ ਕੀਤਾ ਜਾਂਦਾ ਹੈ, ਤਦ ਮੋਦੀ ਜੀ ਚੁੱਪ ਰਹਿ ਕੇ ਆਪਣੀ ਸਹਿਮਤੀ ਦਾ ਸਟੈਂਪ ਲਗਾ ਕੇ ਦੱਸਦੇ ਨੇ ਕਿ ਉਹ ਵੀ ਇਸ ਚੀਜ਼ ਦੇ ਵਿੱਚ ਨਾਲ ਨੇ। ਜਦ ਉਹ ਭਾਸ਼ਣ ਦਿੰਦੇ ਨੇ ਭਾਈਓ ਔਰ ਬਹਿਣੋ, ਤਦ ਉਹਨਾਂ ਨੂੰ ਇਹ ਨਹੀਂ ਦਿਖਦਾ ਕਿ ਜਦੋਂ ਇਹ ਜ਼ੁਬਾਨ ਬਦਜ਼ੁਬਾਨੀ ਦੇ ਵਿੱਚ ਬਦਲ ਜਾਂਦੀ ਹੈ ਤਾਂ ਉਹਦੇ ਖਿਲਾਫ਼ ਕਿਵੇਂ ਐਕਸ਼ਨ ਲੈਣਾ? ਤੁਸੀਂ ਨੋਟਬੰਦੀ ਕਰ ਸਕਦੇ ਹੋ, ਤੁਸੀਂ GST ਲਗਾ ਸਕਦੇ ਹੋ, ਤੁਸੀਂ ਵੱਡੇ ਵੱਡੇ ਬੋਲਡ ਸਟੈਪ ਲੈ ਸਕਦੇ ਹੋ, ਪਰ ਕਿਆ ਇਹਦੇ ਉੱਪਰ ਸਟੈਪ ਲੈਣਾ ਕਿਸੇ ਹੋਰ ਦਾ ਕੰਮ ਹੈ? ਠੀਕ ਹੈ, ਭੁੱਲਰ ਸਾਹਿਬ ਤੁਸੀਂ ਵੀ RSS ਦੀ ਬੈਕਗ੍ਰਾਉਂਡ ਤੋਂ, ਸਵਾਲ ਇਹ ਹੈਗਾ ਕਿ ਸੰਘ ਨੂੰ ਬੜਾ ਅਨੁਸ਼ਾਸਨ ਵਿੱਚ ਮੰਨਿਆ ਜਾਂਦਾ ਕਿ ਸੰਘ ਦੇ ਨਾਲ ਜਿਹੜਾ ਜੁੜਦਾ ਉਹਨੂੰ ਅਨੁਸ਼ਾਸਨ ਸਿਖਾਇਆ ਜਾਂਦਾ, ਕਿਹੋ ਜਿਹਾ ਅਨੁਸ਼ਾਸਨ ਸਿਖਾਇਆ ਜਾਂਦਾ ਉੱਥੇ? ਦੇਖੋ, ਇਸ ਤਰ੍ਹਾਂ ਨਹੀਂ ਹੈਗਾ ਕਿ ਇਹੋ ਜਿਹਾ ਅਨੁਸ਼ਾਸਨ ਸਿਖਾਇਆ ਜਾਂਦਾ। ਸੰਘ ਬਹੁਤ ਹੀ ਇੱਕ ਰਿਸਪੈਕਟਫੁੱਲ ਤਰੀਕੇ ਨਾਲ ਹਰ ਇੱਕ ਨੂੰ ਜੀਣਾ ਸਿਖਾਉਂਦਾ, ਰਾਸ਼ਟਰ ਦੇ ਪ੍ਰਤੀ ਆਪਣੀ ਜੋ ਜ਼ਿੰਮੇਵਾਰੀ ਬਣਦੀ ਉਸਨੂੰ ਸਿਖਾਉਂਦਾ। ਮੈਂ ਹੁਣ ਮੈਡਮ ਮਹਿਤਾ ਜੀ ਦੀ ਗੱਲ ਸੁਣ ਰਿਹਾ ਸੀ, ਇਹ ਮੋਦੀ ਜੀ ਨੂੰ ਕਹਿ ਰਹੇ ਨੇ ਕਿ ਮੋਦੀ ਜੀ ਐਕਸ਼ਨ ਕਿਉਂ ਨਹੀਂ ਲੈਂਦੇ। ਇਹਨਾਂ ਦਾ ਪ੍ਰਧਾਨ ਦੀ ਜ਼ਬਾਨ ਹੀ ਇੰਨੀ ਗੰਦੀ ਹੈ ਕਿ ਉਹ ਵਾਰ-ਵਾਰ ਇੱਕੋ ਗੱਲਾਂ, ਵਾਰ-ਵਾਰ ਤੁਸੀਂ ਗਲਤ ਤੋਹਮਤਾਂ, ਵਾਰ-ਵਾਰ ਝੂਠ ਬੋਲ ਕੇ, ਵਾਰ-ਵਾਰ ਤੁਸੀਂ ਇੱਕ ਚੋਰ ਸ਼ਬਦ ਜਿਹੜਾ ਅਸੀਂ ਮੈਂ ਕਹਿੰਦਾ ਉਸ ਤੋਂ ਵੱਡੀ ਕੀ ਕਿ ਪ੍ਰਧਾਨ ਮੰਤਰੀ ਗਾਲ ਹੋ ਸਕਦੀ ਹੈ? ਮਤਲਬ ਤੁਸੀਂ ਇੱਕ ਪ੍ਰਧਾਨ ਦੀ ਇੰਨਾ ਗੰਦ ਬੋਲਦਾ ਹੈ? ਭੁੱਲਰ ਸਾਹਿਬ ਤੁਸੀਂ ਇਹ ਕਰਦੇ ਨੇ, ਤੁਸੀਂ ਅਗਰ ਕਿਸੇ ਬੰਦੇ ਨੇ ਚੋਰੀ ਕੀਤੀ ਹੈ ਨਾ, ਚੋਰੀ ਕਹਿੰਦੇ ਕਿ ਨਾ ਕੀ ਗੰਦ ਬੋਲਦਾ ਹੈ, ਜਿਹੜੇ ਲੋਕ ਬਗੈਰ ਕਿਸੇ ਵੱਡੇ ਲੋਕੀ ਤੁਹਾਡੇ ਮੰਤਰੀ ਉਹ ਵੀ ਧਨਕੜ ਇਹ ਕਹਿ ਰਹੇ ਕਿ ਸਾਨੂੰ ਵੋਟਾਂ ਦਿਵੋ ਤਾਂ ਕੋਈ ਵੀ ਆਦਮੀ ਇੱਥੇ ਕੁਆਰਾ ਨਹੀਂ ਰਹੂਗਾ, ਅਸੀਂ ਬਿਹਾਰ ਤੋਂ ਕੁੜੀਆਂ ਲਿਆਵਾਂਗੇ, ਇਹ ਗੰਦ ਬੋਲਣਾ ਹੁੰਦਾ ਜਨਾਬ? ਜੇ ਤੁਸੀਂ ਮਹਿਲਾਵਾਂ ਨੂੰ ਮਹਿਲਾਵਾਂ ਨਹੀਂ ਸਮਝਦੇ, ਤੁਸੀਂ ਕੁੜੀਆਂ ਨੂੰ ਕੁੜੀਆਂ ਨਹੀਂ ਸਮਝਦੇ, ਤੁਹਾਡੇ ਚੌਂਕੀਦਾਰ ਨੇ ਚੋਰੀ ਕੀਤੀ ਤਾਂ ਉਹਨੂੰ ਚੋਰ ਕਿਹਾ ਜਾਏਗਾ? ਅਗਰ ਉਹ ਬਿਲਕੁਲ ਰਾਫੇਲ ਦੀ ਚੋਰੀ ਕੀਤੀ ਹੈ, ਰਾਫੇਲ ਦੀ ਚੋਰੀ ਪਾਰਟੀ ਚੋਰ ਹੈ, ਨਹੀਂ ਜੀ ਕੇ ਪੂਰਾ ਅਸੀਂ ਫੇਰ ਉੱਥੇ ਆ ਗਏ, ਹੁਣ ਤਾਂ ਅਸੀਂ ਫੇਰ ਉੱਥੇ ਆ ਗਏ, ਹੁਣ ਤਾਂ ਦੋਨਾਂ ਪਾਰਟੀਆਂ ਤੁਸੀਂ ਇੱਕ ਛੋਟਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਵਾਪਸ ਆਵਾਂਗੇ। ਪਹਿਲਗਾਮ ਕਿਉਂ, ਇਸ ਵਾਲ ਇੱਕ ਪੁੱਛਣਾ, ਸਵਾਲ ਸੀ ਇਹ ਪੁੱਛਣਾ, ਸਿਆਸੀ ਮੰਚਾਂ ਤੋਂ ਆਵਾਤਾ ਬੋਲਣ ਵਾਲਿਆਂ ਨੂੰ ਕੌਣ ਸਬਕ ਸਿਖਾਵੇਗਾ? ਖਾਲਿਦ ਸਾਹਿਬ, ਤੁਸੀਂ ਤਾਂ ਸੰਵਿਧਾਨ ਬਾਰੇ ਵੀ ਬੜਾ ਕੁਛ ਆਪਣੇ ਵਿਦਿਆਰਥੀਆਂ ਨੂੰ ਪੜ੍ਹਾਉਂਦੇ ਹੋ, ਇੱਕ ਸਾਰਿਆਂ ਦੇ ਜਹਿਨ ਵਿੱਚ ਸਵਾਲ ਹੈਗਾ, ਜਿਹੜਾ ਸਵਾਲ ਅਸੀਂ ਇੱਥੇ ਬੜਾ ਸਿੰਪਲ ਜਿਹਾ ਰੱਖਿਆ ਕਿ ਜਿਹੜੇ ਆਵਾਤਵਾ ਬੋਲਦੇ ਹੈਗੇ ਉਹਨੂੰ ਸਬਕ ਕੌਣ ਸਿਖਾਊਗਾ? ਅਸੀਂ ਹਮੇਸ਼ਾ ਕਹਿੰਦੇ ਵੋਟਰ ਸਬਕ ਸਿਖਾਊਗਾ, ਇੱਥੇ ਅੱਗੇ ਰੁਕ ਜਾਂਦੇ, ਨਹੀਂ ਵੋਟਰ ਨਹੀਂ ਸਬਕ ਕੌਣ ਸਿਖਾਊਗਾ? ਇਨਫੈਕਟ ਅਸੀਂ ਸਾਰੇ
एक व्यवस्था नाल जुड़ जाइए जे और व्यवस्था अच्छी क्रिएट कर लिए तां हो सकता। पहला तो जिवें क्या कि कोई बहुत तकड़ा लीडर होवे एक व्यवस्था क्रिएट कर सकता नहीं। डेमोक्रेसी दे विच कंसेंसुअल होंदा, मतलब है डेमोक्रेसी दे विच सारे नाल मिला के चलना पैंदा, क्योंकि जेड़ा कोई डिक्टेटरशिप करेगा वह डिक्टेटरशिप दे विच अपनी भाजी जरूर रखेगा, यानी कि अपने हित नूं साध के फिर वह डिक्टेटरशिप करेगा। इस करके बंदा होना चाहिए जेड़ा सैल्फलैसली एक व्यवस्था क्रिएट करे और सारे उस व्यवस्था नाल कमिट कर जाए, फिर पोलीटिकल पार्टीज हो या इंडिविजुअल हो या ऑर्गनाइजेशन हो वो सारिया वो चलनगिया। लेकिन ऐसा हो नहीं रहा, हो ही रहा है हर व्यक्ति दूसरे को अक्यूज़ कर रहा है, हर पोलीटिकल पार्टी दूसरे को अक्यूज़ कर रही है, अपने वाल नहीं देख रही कि मैं भी वही काम कर रहा जो वो कर रहे हैं। इस करके अच्छा दूसरे जो मैं पहला भी कह चुके हैं कि जब तक ये कहा जाता है कि कोई भी अगर कोई कानून बनता है अगर वो पिछे शक्ति नहीं है स्टेट की वो कानून बेकार है। इस तरीके दे नाल अगर इलेक्शन कमीशन का कोड ऑफ कंडक्ट है, इलेक्शन कमीशन को कुछ पावर्स हैं, वो पिछे अगर शक्ति नहीं है स्टेट की जिमें कि मैं कह लीगल बाइंडिंग नहीं है, मैं कह जी तुम चार बंद कह दो भाई तू इलेक्शन नहीं लड़ सकता। होया इस तरह मैं तुम दसदा बाल ठाकरे के केस के होया, बाल ठाकरे ने एक कम्युनल स्पीच दी 1987 ईयर की गल है, 95 दे विच फैसला होया, 1995 तो लैके 2001 तक उहदा रोल दे विचों नौ कटता कि इलैक्टोरल रोल चो नौ कटता और क्या तू ना इलैक्शन लड़ सकदा ना इलैक्टोरल रोल दे विच तेरा नौ होएगा। अगर इस तरह दे और सुप्रीम कोर्ट दे विच फैसला होया सीगा जाके हाई कोर्ट फिर सुप्रीम कोर्ट दे विच, बॉम्बे हाई कोर्ट च गया फिर सुप्रीम कोर्ट दे विच गया। मेरे कहने का मतलब है अगर तुसी सख्ती करांगे क्योंकि पोलीटिकल पार्टीज़ या इंडिविजुअल जिहड़े हैगे व्यक्ति लड़ रहे हैं इलेक्शन अन्ने हो जाते हैं जितने वास्ते, वो कहिंदा जितना है कुछ मर्जी करो उहदे वास्ते कुछ मर्जी करो। अगर ये चीज़ होएगी ना जिस वेले सख्ती होएगी तो बंदा 10 बार सोचेगा कोई भी गल कहने तो पहले। ठीक है बुलर साहब, जिहड़े नेता गलत मलत बयान देंदे हैगे उन्हां दे चोण लड़न ते रोक लगा देनी चाहीदी है? मेरे हिसाब नाल लगनी चाहीदी है जी, लगनी चाहीदी है, बिल्कुल लगनी चाहीदी है कि गलत बयान और गलत लफ्ज़ जिहड़े यूज़ करने तुसी किसे वास्ते भी वो नहीं होने चाहिए। अगर तुसी सियासत करनी है साफ सुथरी सियासत करो और ठीक है, मतलब गलत जिहड़े एलीगेशन लाने ने जां गलत तरीके नाल कोई भाषा यूज़ करनी है वो नहीं होनी चाहिए। सतपाल सत्ती ते आजम खान नूं तुसी इस कैटेगरी विच रखदे हो? देखो सतपाल सत्ती दे कोलों ते एक बार जे कोई गलती हो गई है वो मान लैने असीं, लेकिन आजम खान ते हैबिचुअल है। आजम खान कोई अजदा थोड़ा ना ओवैसी हो गया, आजम खान हो गए ये लोग तो स्टेज पर शुरुआत इन्होंने गालों तो होंगी है, ये तो चाहे ओपोजिशन लीडर ने चाहे कोई भी उन्होंने गालों कटन तो शुरुआत करते हैं और इन्हों गालों तालियां मिलती हैं। और अजकल तो पंजाब के सिद्धू भी यही हाल है, सिद्धू का भी उन्होंने भी गाल तो ही काम शुरू होंगे कोई है ही नहीं, चाहे विधानसभा बैठे चाहे स्टेज पर बैठे की गाल कटते विधानसभा देखा ही है जो मजिठिए गाल कट रहे थे उ कुछ नहीं बोलिया गया लगाई जाए जो प्रधान है पार्टी उन्होंने की एक्शन लिया जाए जो उन्होंने चोणा लड़निया उदो पाबंदी लाई जाए। देखो पार्टी के चाहे प्रधान है चाहे पार्टी के नुमाइंदे ने चाहे पार्टी के कार्यकर्ता है चाहे पार्टी के प्रवक्ता है जो बदजुबानी करते हैं तो वो सजा के हकदार होने चाहिए ने और सजा उन्होंने मिलनी चाहिए है। जिथे तक चौकीदार चोर की गल है कि अगर किसी डील च घोटाला होया और चोरी हुई है तो उन्होंने चोर कह के ही बुलाया जाएगा। जगतार संघिड़ा साढ़े को राह हुण की बाकी हैगा, कोई हैगा राह बाकी? देखो राह तो बहुत ने, मतलब आ तुसी उन्हां देख लो सारी दुनिया देख रही है, दो वड्डियां पार्टियां दे जिम्मेवार बुलारे ने आपां जरूर सी घड़वा रहे हैं अपना। मैं सारी दुनिया दियां डिबेट्स देखियां आ, मतलब इन्ने वधिया तरीके नाल बोलदे आ, कुछ उन्हां दी जबान तो पता भी नहीं लगता भी किहड़ा किहदी किहड़ी पार्टी दा, पर बड़ी दलील नाल गल करदे आ। संगेड़ा साहब तुसी अपनी पार्टी बारे गल करके देखो कि तुहाडी पार्टी की बोलदी है, साडी पार्टी की सानू सिखाणा दो तुसी ते बैठे आ नूं सिखिया मैं तुहानूं देणा, तुहाडे जिहड़े प्रवक्ता ने ओह की बोलदे ने किसां लोकां नूं पुट्टण पै जांदे ने
ਕਤਲੇਆਮ ਕਰਕੇ ਲਾਸ਼ਾਂ ਦੇ ਉੱਪਰ ਤਾਂ ਨੀ ਵੋਟਾਂ ਅੱਤਵਾਦੀ ਵੀ ਤੁਸੀਂ ਬਣਾਏ ਅੱਤਵਾਦੀ ਵੀ ਤੁਸੀਂ ਬਣਾਏ ਜਾਂ ਕਾਂਗਰਸ ਨੇ ਬਣਾਏ ਆ ਚਲੋ ਮੈਨੂੰ ਸੁਜੈਸ਼ਨ ਦੇ ਲੈਣ ਦਿਓ ਮੈਂ ਇਸ ਗੱਲ ਦਾ ਧਾਰਨੀ ਹੈ ਕਿ ਸਿੰਪਲ ਜਿਹੜੀ ਕਾਂਗਰਸ ਨਾ ਹੈ ਉਸੇ ਕਾਂਗਰਸ ਲੈ ਲਓ ਤੂੰ ਡੋਰ ਲੈ ਕੇ ਫਿਰ ਦੇ ਸਾਡਾ ਸਮਰਥਨ ਲੈ ਲਓ ਸਿੰਪਲ ਸਵਾਲ ਬਹੁਤ ਹੈ ਚਲੋ ਚਲੋ ਇਸ ਤੋਂ ਬਾਅਦ ਤੁਸੀਂ ਨਵੇਂ ਪ੍ਰੋਗਰਾਮ 'ਚ ਲੜਾਈ ਕਰਕੇ ਦਿਖਾਇਆ ਦੋਨੇ ਸੰਗੜਾ ਸਾਹਿਬ ਜਿਹੜੀ ਗੱਲ ਤੁਸੀਂ ਕਹੀ ਨਾ ਅੱਤਵਾਦੀ ਇੱਕ ਮਿੰਟ ਸੁਣ ਤਾਂ ਲਓ ਸੰਗੜਾ ਸਾਹਿਬ ਸਵਾਲ ਵੀ ਸੁਣ ਲਓ ਤੁਸੀਂ ਵੈਸੇ ਸਿੱਖਿਆ ਤਾਂ ਬੜੀ ਦਿੱਤੀ ਇਹਨਾਂ ਨੂੰ ਤੁਸੀਂ ਜਿਹੜੀ ਗੱਲ ਕਹੀ ਹੈ ਕਿ ਅੱਤਵਾਦੀ ਕਿਹਨੇ ਬਣਾਏ ਕਾਂਗਰਸ ਅਤੇ ਬੀਜੇਪੀ ਨੇ ਰਜੀਤਾ ਮਹਿਤਾ ਨੇ ਬਹੁਤ ਵਾਜਬ ਸਵਾਲ ਚੁੱਕਿਆ ਉਸੇ ਕਾਂਗਰਸ ਨੂੰ ਤੁਸੀਂ ਕਾਂਗਰਸ ਨਾਲ ਤਰਲੇ ਕੱਢਦੇ ਪਏ ਹੋ ਕਾਂਗਰਸ ਨਾਲ ਵੀ ਸਾਡੇ ਨਾਲ ਰਲ ਜਾਓ ਭਾਈ ਕੀ ਇਹ ਮੈਨੂੰ ਸਮਝ ਨਹੀਂ ਆਉਂਦੀ ਕੇਪੀ ਸਿੰਘ ਜੀ ਤੁਸੀਂ ਬਹੁਤ ਵੱਡਾ ਮਸਲਾ ਹੁਣ ਉਹ ਚੱਕ ਲਿਆ ਜਿਹੜਾ ਕਿ ਆਪਣੇ ਕੋਲ ਟਾਈਮ ਬੜਾ ਥੋੜ੍ਹਾ ਆ ਉਹ ਕਾਮਨ ਮਿਨੀਮਮ ਪ੍ਰੋਗਰਾਮ ਤਹਿਤ ਹੈ ਕਿ ਵੱਡੇ ਫਿਰਕਾ ਪ੍ਰਸਤ ਨੂੰ ਪਾਸੇ ਰੱਖਿਆ ਜਾਵੇ ਜੇ ਮੋਦੀ ਜੀ ਹੁਣੀ ਆਉਂਦੇ ਨੇ ਮੋਦੀ ਸਾਹਿਬ ਸਵਾਲ ਇਹ ਕਹਿੰਦੇ ਵੀ ਦੇਸ਼ ਨੂੰ ਭਾਰਤੀ ਜਨਤਾ ਪਾਰਟੀ ਤੋਂ ਖਤਰਾ ਮੋਦੀ ਸਾਹਿਬ ਤੋਂ ਖਤਰਾ ਮੇਰਾ ਸਵਾਲ ਹੈ ਦੇਸ਼ ਨੂੰ ਆਪਦੇ ਸੱਭਿਆਚਾਰ ਤੋਂ ਖਤਰਾ ਪੈਦਾ ਕਰਤਾ ਇਹਨਾਂ ਲੋਕਾਂ ਨੇ ਜਿਹੜਾ ਸਾਡਾ ਸੱਭਿਆਚਾਰ ਐਡਾ ਟੌਪ ਦਾ ਸੱਭਿਆਚਾਰ ਹੈ ਮਿਲਵਰਤਨ ਵਾਲਾ ਸੱਭਿਆਚਾਰ ਸਾਂਝੀਵਾਲਤਾ ਵਾਲਾ ਸੱਭਿਆਚਾਰ ਹਿੰਦੂ ਮੁਸਲਿਮ ਸਿੱਖ ਇਸਾਈ ਸਭ ਧਰਮਾਂ ਦਾ ਸਾਂਝਾ ਸੱਭਿਆਚਾਰ ਉਸ 'ਤੇ ਖਤਰਾ ਪੈਦਾ ਹੋ ਗਿਆ ਇਹ ਬਿਲਕੁਲ ਬਿਲਕੁਲ ਤੁਹਾਡੀ ਟਿੱਪਣੀ 100% ਟਰੂ ਹੈ ਬਿਲਕੁਲ ਟੂ ਦੀ ਪੁਆਇੰਟ ਹੈ ਬੁਲਜ਼ਾਈ ਹਿੱਟ ਕੀਤੀ ਹੈ ਤੁਸੀਂ ਪਹਿਲੀ ਗੱਲ ਤਾਂ ਜਿਹੜਾ ਹਿੰਦੁਸਤਾਨ ਦਾ ਇੱਕ ਜਿਹਨੂੰ ਕਹਿੰਦੇ ਹਾਂ ਕਿ ਇੱਕ ਗਾਣਾ ਹੁੰਦਾ ਵੀ ਗੁਰੂ ਜੀ ਟੀਚਰ ਤੋਂ ਬੱਚਾ ਪੁੱਛਦਾ ਹੁੰਦਾ ਵੀ ਅਸੀਂ ਸੋਚਦੇ ਦੁਨੀਆ ਇਸ ਹਿੰਦੁਸਤਾਨ ਇਹੋ ਜਿਹਾ ਹੋ ਕੀ ਗਿਆ ਸਾਨੂੰ ਪਰ ਇਹਦੇ ਵਿੱਚ ਕਿਸੇ ਪਾਰਟੀ ਨੂੰ ਬਲੇਮ ਕਰਨ ਦੀ ਲੋੜ ਨਹੀਂ ਮੈਂ ਸਿੱਧਾ ਜਿਹਾ ਟਿੱਪਣੀ 'ਤੇ ਆਉਣਾ ਨੰਬਰ 1 ਇੰਡੀਆ ਦੇ ਵਿੱਚ ਰਿਲੀਜਨ ਨਾਮ ਦੀ ਚੀਜ਼ ਨੂੰ ਬੈਨ ਕਰ ਦੇਣਾ ਚਾਹੀਦਾ ਫੋਰ ਦਾ ਨੈਕਸਟ 5 ਈਅਰਸ ਔਰ 10 ਈਅਰਸ ਧਰਮ ਦੇ ਉੱਤੇ ਸਿਆਸਤ ਧਰਮ ਦੇ ਉੱਤੇ ਜਲੂਸ ਧਰਮ ਦੇ ਉੱਤੇ ਕੋਈ ਕਿਸੇ ਕਿਸਮ ਦਾ ਕੋਈ ਨੁਮਾਇਸ਼ ਨਹੀਂ ਕਰਨ ਦੀ ਲੋੜ ਧਰਮ ਨੂੰ ਆਪਣੇ ਘਰੇ ਰੱਖੋ ਆਪਣਾ ਜਿਹੜਾ ਮਰਜ਼ੀ ਧਰਮ ਕਰੋ ਖਾਣਾ ਪੀਣਾ ਤੁਹਾਡੀ ਪਰਸਨਲ ਮੈਟਰ ਹੈ ਤੁਸੀਂ ਕਰੋ ਹਰ ਇੱਕ ਨੂੰ ਆਜ਼ਾਦੀ ਹੋਣੀ ਚਾਹੀਦੀ ਹੈ ਇਹ ਸਾਡੀ ਕੰਟਰੀ ਦਾ ਇੱਕ ਕੌਂਸਟੀਟਿਊਸ਼ਨਲ ਜਿਹੜਾ ਰਾਈਟ ਹੈ ਸਭ ਦਾ ਦੂਜੀ ਗੱਲ ਸੈਂਸਸ ਦੇ ਕਾਲਮ 'ਚੋਂ ਕੱਢਣਾ ਪਊਗਾ ਨਾ ਧਰਮ ਵਾਲਾ ਖਾਨਾ ਕੱਢਣਾ ਪਊਗਾ ਜੀ ਬਿਲਕੁਲ ਕੱਢਣਾ ਚਾਹੀਦਾ ਮੈਂ ਕਹਿੰਦਾ ਕਿ ਅਗਰ ਤੁਸੀਂ ਅਗਰ ਹਿੰਦੁਸਤਾਨ ਨੂੰ ਹਿੰਦੁਸਤਾਨ ਬਣਾਉਣਾ ਹੈ ਤਾਂ ਸਿਰਫ ਇੰਡੀਅਨ ਲਿਖਣਾ ਬਹੁਤ ਹੈ ਇਸ ਤੋਂ ਜ਼ਿਆਦਾ ਦੀ ਲੋੜ ਨਹੀਂ ਇਨਸਾਨ ਨੂੰ ਇਨਸਾਨ ਹੋਣਾ ਬਹੁਤ ਹੈ ਇਸ ਤੋਂ ਜ਼ਿਆਦਾ ਦੀ ਲੋੜ ਨਹੀਂ ਦੂਜੀ ਇੱਕ ਗੱਲ ਕੇਪੀ ਜੀ ਬਹੁਤ ਇੰਪੋਰਟੈਂਟ ਪੁਆਇੰਟ ਹੈ ਕਿ ਇਲੈਕਸ਼ਨ ਹੁੰਦੀ ਹੈ ਲੋਕ ਰੌਲਾ ਪਾਉਂਦੇ ਆ ਚਲੇ ਜਾਂਦੇ ਆ ਵੋਟਾਂ ਵਾਲੇ ਵੋਟਾਂ ਲੈ ਕੇ ਚਲੇ ਜਾਂਦੇ ਆ ਆਪਣੀ ਕੁਰਸੀ ਮਲ ਲੈਂਦੇ ਆ ਵੋਟਰ ਐਜੂਕੇਸ਼ਨ ਪ੍ਰੋਗਰਾਮ ਬਹੁਤ ਰੈਗੂਲਰ ਬੇਸਿਸ 'ਤੇ ਹਿੰਦੁਸਤਾਨ ਦੇ ਵਿੱਚ ਜ਼ਰੂਰੀ ਹੈ ਸਾਡੇ ਦੇਸ਼ ਦੀ ਸਰਕਾਰ ਨੂੰ ਇੱਕ ਰੈਦਰ ਪ੍ਰੋਗਰਾਮ ਬਣਾਉਣਾ ਚਾਹੀਦਾ ਵੀ ਵੋਟਰ ਨੂੰ ਐਜੂਕੇਟ ਕੀਤਾ ਜਾਏ ਡਿਪਾਰਟਮੈਂਟ ਹੋਵੇ ਵੀ ਭਾਈ ਤੁਹਾਡੇ ਆਹ ਰਾਈਟਸ ਨੇ ਔਰ ਦੂਜਾ ਹੁਣ ਤਾਂ ਸਕੂਲਾਂ ਕਾਲਜਾਂ ਦੇ ਵਿੱਚ ਤੁਸੀਂ ਦੇਖ ਲਓ ਸਟੈਂਡਰਡ ਗਿਰ ਗਿਆ ਲੇਕਿਨ ਦ ਵੋਟਰ ਮਸਟ ਬੀ ਐਜੂਕੇਟਿਡ ਟੂਵਰਡਸ ਹਿਸ ਰਾਈਟਸ ਠੀਕ ਹੈ ਖਾਲੀ ਸਾਹਿਬ ਲਾਸਟ ਪੁਆਇੰਟ ਤੁਹਾਡੇ ਚਾਹੀਦੇ ਜੀ ਇਹ ਕਹਿੰਦੇ ਧਰਮ ਦੇ ਨਾਂ 'ਤੇ ਸਿਆਸਤ ਬੰਦ ਹੋਣੀ ਚਾਹੀਦੀ ਹੈ ਧਰਮ ਦੇ ਨਾਂ 'ਤੇ ਸਿਆਸਤ ਬੈਨ ਹੋਣੀ ਚਾਹੀਦੀ ਹੈ ਸਵਾਲ ਇਹ ਹੈਗਾ ਧਰਮ ਦੇ ਨਾਂ 'ਤੇ ਸਿਆਸਤ ਬੈਨ ਕਿਵੇਂ ਹੋਏਗੀ ਜਦੋਂ ਪਾਰਟੀਆਂ ਸਾਰੀਆਂ ਜਦੋਂ ਚੋਣ ਪ੍ਰਚਾਰ ਕਰਨ ਜਾਂਦੀਆਂ ਇਹਨਾਂ ਕੋਲ ਲਿਸਟਾਂ ਹੱਥ 'ਚ ਹੁੰਦੀਆਂ ਇੰਨੇ ਇਸ ਜਾਤੀ ਦੇ ਲੋਕ ਹੈ ਇੰਨੇ ਇਸ ਜਾਤੀ ਲੋਕ ਹੈ ਇੰਨੇ ਇਸ ਜਾਤੀ ਲੋਕ ਹੈ ਉਸ ਹਿਸਾਬ ਨਾਲ ਅਸੀਂ ਉੱਥੇ ਬਿਆਨ ਦੇਣੇ ਹੈ ਕਿ ਜਿਸ ਵੇਲੇ ਸਾਡੇ ਸੈਂਸਸ ਦੇ ਕਾਲਮ ਵਿੱਚ ਲਿਖਿਆ ਜਾਂਦਾ ਸਭ ਕੁਝ ਦੇਖੋ ਦੋ ਚੀਜ਼ਾਂ ਨੇ ਕੀਤੀਆਂ ਪਹਿਲੀ ਤਾਂ ਚੀਜ਼ ਹੈਗੀ ਹੈ ਕਿ ਇੱਕ ਹਾਈਪੋਥੈਟੀਕਲ ਚੀਜ਼ ਹੈ ਕਿ ਧਰਮ ਨੂੰ ਬਿਲਕੁਲ ਕੱਢ ਦਈਏ ਉਹ ਕੱਢਿਆ ਨਹੀਂ ਜਾ ਸਕਦਾ ਇੱਕ ਵਿਸ਼ ਹੋ ਸਕਦੀ ਹੈ ਉਹ ਪ੍ਰੈਕਟੀਕਲੀ ਪੋਸੀਬਲ ਨਹੀਂ ਹੈ ਦੂਸਰੀ ਜਿਹੜੀ ਚੀਜ਼ ਹੈਗੀ ਹੈ ਤੁਸੀਂ ਬਿਲਕੁਲ ਸਹੀ ਕਿਹਾ ਕਿ ਜਿਹੜੀ ਕਲਾਸੀਫਿਕੇਸ਼ਨ ਕੀਤੀ ਜਾਂਦੀ ਹੈ ਕਿਸੇ ਵੀ ਪੰਨਾ ਪ੍ਰਮੁੱਖ ਕਿਹਨੂੰ ਕਹਿੰਦੇ ਆ ਪੰਨਾ ਪ੍ਰਮੁੱਖ ਕੌਣ ਹੁੰਦਾ ਜਿਹੜਾ ਹਰ ਇੱਕ ਪੰਨੇ ਦੇ ਉੱਪਰ ਜਿਹੜੇ ਬੰਦੇ ਆ ਉਹਨਾਂ ਨੂੰ ਦੇਖੇ ਕੈਟੇਗਰਾਈਜੇਸ਼ਨ ਕਰੇ ਕਿ ਕੌਣ ਕੌਣ ਕਿਸ ਕੈਟੇਗਰੀ ਦਾ ਬੰਦਾ ਹੈ ਕਿਸ ਧਰਮ 'ਤੇ ਜੁੜਿਆ ਹੋਇਆ ਕਿਸ ਜਾਤੀ 'ਤੇ ਜੁੜਿਆ ਹੋਇਆ ਔਰ ਜਿਹੜੀ ਹੁਣ ਤਾਂ ਹੋਰ ਆਸਾਨ ਹੋ ਗਿਆ ਕਿਉਂਕਿ ਇਲੈਕਸ਼ਨ ਜਿਹੜੀ ਆਪਣੇ ਕਾਊਂਟਿੰਗ ਹੁੰਦੀ ਹੈ ਕਾਊਂਟਿੰਗ ਦੇ ਵਿੱਚ ਪਤਾ ਲੱਗ ਜਾਂਦਾ ਕਿਸ ਬੂਥ ਤੋਂ ਕਿੰਨੀਆਂ ਵੋਟਾਂ ਕਿਹਨੂੰ ਪਈਆਂ ਜਿਹਦੇ ਨਾਲ ਬਿਲਕੁਲ ਕਲੀਅਰ ਹੋ ਜਾਂਦਾ ਹੈ ਕਿ ਕਿੱਥੇ ਕਿਹਨਾਂ ਦੀ ਮੈਜੋਰਟੀ ਹੈ ਕਿਹਨਾਂ ਦੀ ਮਿਨੋਰਟੀ ਉਹਦੇ ਵਿੱਚ ਕਿੰਨੀਆਂ ਵੋਟਾਂ ਕਿਹਨੂੰ ਜਾ ਰਹੀਆਂ ਕਿਹਨੂੰ ਯਾਨੀ ਬੂਥ ਵਾਈਜ਼ ਹਰ ਚੀਜ਼ ਕਲੀਅਰ ਹੋ ਜਾਂਦੀ ਹੈ ਇਹਦਾ ਇੱਕ ਨੈਗੇਟਿਵ ਇੰਪੈਕਟ ਵੀ ਪਿਆ ਸਾਡੇ ਇਲੈਕਸ਼ਨ ਪ੍ਰੋਸੈਸ ਦੇ ਉੱਪਰ ਇਸ ਕਰਕੇ ਮੈਂ ਇਹ ਗੱਲ ਕਹੂੰਗਾ ਕਿ ਲਾਸਟ ਦੇ ਵਿੱਚ ਕਿ ਧਰਮ ਅਤੇ ਜਾਤੀ ਜਿਹੜਾ ਹੈਗਾ ਉਹ ਤੁਹਾਡਾ ਪਰਸਨਲ ਗੱਲ ਹੈਗੀ ਹੈ
लेकिन उन्हें पब्लिक डिस्कोर्स लिया उसका पोलीटिकल इस्तेमाल करना जो है जिड़िया कि पोलीटिकल पार्टीज कर दें और बेस से राइज कर दें पॉलिटिक्स इस चीज़ को बैन होना चाहिए बैन होना चाहिए। बहुत धन्यवाद खालिद साहब तुहाडा, पुल्लर साहब तुहाडा, रणजीता मेहता तुहाडा, सगेड़ा साहब तुहाडा बहुत धन्यवाद, बलवंत गुन्ने तुहाडा बहुत धन्यवाद। सियासी स्टेजा तो बोलने की तहजीब की होनी चाहिए है, सवाल इतने आके रुकिया हैगा, सियासी मंचा तो आवा तो बोलने वाले सबक कौन सिखाएगा, सवाल इतने आके रुकता हैगा। बहुत सारे साडे कानून भी बने हुए हैगे आ, पर सानू अपनी मानसिकता बदलनी पवेगी, चाहे वह वोटर हो चाहे वह सियासतदान हो, सारे समाज को ये अपनी मानसिकता से जोर देना पवेगा कि उन्होंने किहो जे सियासतदान नूं अगे लैके जाना हैगा। सारा फैसला साढ़े हाथ है, वोट पाने लगे ध्यान रखियो किहड़ा नेता किहो जी जवान बोलता है। बहुत धन्यवाद।